ਅਮਰਦਾਸ ਪਦ ਬੰਦ ਰਾਮਦਾਸ ਅਰਜਨ ਗੁਰੂ ਬਰ ਸ੍ਰੀ ਹਰਗੋਬਿੰਦ ਹਰ ਰਾਏ ਹਰ ਕ੍ਰਿਸ਼ਨ ਗੁਰ ਤੇਗ ਬਹਾਦਰ ਚੰਦ ਦਸਵੇਂ ਗੋਬਿੰਦ ਸਿੰਘ ਗੁਰੂ ਨਮੋ ਚਰਨ ਅਰਵਿੰਦ ਜਿਸ ਮੈਂ ਅੰਮ੍ਰਿਤ ਗਿਆਨ ਹੈ ਮਾਨਕ ਭਗਤ ਵੈਰਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਉਦਤ ਬੰਦੋ ਕਰ ਅਨੁਰਾਗ ਏਕੰਕਾਰ ਸਤਿਗੁਰੂ ਤੇ ਪ੍ਰਸਾਦ ਸਚ ਹੋਏ ਵਾਹਿਗੁਰੂ ਜੀ ਕੀ ਫਤਿਹ ਹੈ ਵਿਘਨ ਵਿਨਾਸ਼ਨ ਸੋਏ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਹੈ ਵਿਘਨ ਵਿਨਾਸ਼ਨ ਸੋਏ ਕਿਤਕ ਦੇਰ ਪਿੱਛੇ ਸਿੱਖ ਆਏ ਉਤੇ ਪੰਚ ਦਸ ਨਹਿ ਕੁਛ ਖਾਏ ਭਿੱਖ ਗੁਰ ਕਹਿਓ ਜਾਹੋ ਇਸ ਕਾਲਾ ਦਿਆਲ ਦਾਸ ਕੋ ਗਹਿ ਲਿਓ ਪਾਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਕੀ ਸੰਗਤ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਇਤਿਹਾਸ ਸਰਵਣ ਕਰਨ ਵਾਸਤੇ ਆਪਾਂ ਸਤਿਗੁਰਾਂ ਦੇ ਦਰਬਾਰ ਵਿੱਚ ਆ ਕੇ ਬੈਠੇ ਹਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸ਼ਿਕਾਰ ਖੇਡਣ ਵਾਸਤੇ ਜਿਸ ਵੇਲੇ ਬਾਹਰ ਜੰਗਲ ਵਿੱਚ ਗਏ, ਮਹਾਰਾਜ ਨੇ ਇੱਕ ਤੀਰ ਚਲਾ ਕੇ ਹਿਰਨ ਦਾ ਸ਼ਿਕਾਰ ਕੀਤਾ ਹੈ। ਸ਼ਿਕਾਰ ਕਰਨ ਤੋਂ ਉਪਰੰਤ ਮਹਾਰਾਜ ਬਹੁਤ ਜ਼ਿਆਦਾ ਖੁਸ਼ ਹੋਏ। ਭਾਈ ਡੱਲੇ ਚੌਧਰੀ ਨੇ ਪੁੱਛਿਆ, ਮਹਾਰਾਜ ਆਪ ਸ਼ਿਕਾਰ ਤਾਂ ਪਹਿਲਾਂ ਵੀ ਕਰਦੇ, ਅੱਜ ਬੜੇ ਪ੍ਰਸੰਨ ਹੋ, ਕਾਰਨ ਕੀ ਹੈ? ਮਹਾਰਾਜ ਜੀ ਨੇ ਦੱਸਿਆ, ਕਹਿਣ ਲੱਗੇ ਡੱਲੇ ਚੌਧਰੀ, ਇਹ ਸਾਡਾ ਖਜ਼ਾਨਚੀ ਹੈ ਪਿਛਲੇ ਜਨਮ ਦੇ ਅੰਦਰ, ਇਹਨੇ ਗੁਰੂ ਘਰ ਦੀ ਬਹੁਤ ਮਾਇਆ ਖਾਧੀ ਹੈ, ਉਹ ਜਨਮਾਂ ਦਾ ਹਿਸਾਬ ਦੇਣ ਵਾਸਤੇ ਕਰਮਾਂ ਦਾ ਇਹ ਹਿਰਨ ਦੀ ਜੂਨ ਵਿੱਚ ਆ ਕੇ ਪੈ ਗਿਆ ਹੈ ਅਤੇ ਅਸੀਂ ਤੀਰ ਚਲਾ ਕੇ ਇਹਨੂੰ ਇਸ ਜੂਨੀ ਤੋਂ ਮੁਕਤ ਕੀਤਾ ਹੈ। ਅਤੇ ਮਹਾਰਾਜ ਨੇ ਫਿਰ ਉੱਥੇ ਇਹ ਵੀ ਬਚਨ ਸਮਝਾਇਆ, ਕਹਿਣ ਲੱਗੇ ਭਾਈ ਜਿਸ ਤਰ੍ਹਾਂ ਦਾ ਕੋਈ ਕਰਮ ਕਰਦਾ ਹੈ ਉਹਨੂੰ ਫਿਰ ਆਪਣਾ ਉਵੇਂ ਸਰੀਰ ਆ ਕੇ ਦੂਜੇ ਨੂੰ ਖਵਾਉਣਾ ਪੈਂਦਾ ਹੈ। ਇਤਿਹਾਸ ਪਿੱਛੇ ਸਰਵਣ ਕਰ ਆਏ ਹਾਂ, ਅੱਗੇ ਜਿਵੇਂ ਸਤਿਗੁਰੂ ਕਿਰਪਾ ਕਰਦੇ ਸਰਵਣ ਕਰੀਏ, ਮਿਲ ਕੇ ਆਖੀਏ ਸਤਨਾਮ।
ਸਵਾਮੀ ਅੰਸ ਚੁਰਾਵੇ ਜੀ। ਮਹਾਰਾਜ ਕਹਿਣ ਲੱਗੇ ਜਿਹੜਾ ਆਪਣੇ ਸਵਾਮੀ ਦੀ ਮਾਲਕ ਦੀ ਅੰਸ ਨੂੰ ਚੁਰਾਉਂਦਾ ਹੈ, ਭਾਵ ਕਿ ਧੰਦ ਨੂੰ ਚੁਰਾ ਲੈਂਦਾ, ਵੀ ਮਾਲਕ ਨੇ ਨੌਕਰ ਰੱਖ ਲਿਆ, ਤਨਖਾਹ ਰੱਖ ਦਿੱਤੀ ਵੀ ਇੰਨਾ ਤੈਨੂੰ ਮਾਮਲਾ ਮਿਲੇਗਾ, ਫੈਕਟਰੀ ਉਹਦੇ ਹਵਾਲੇ ਕਰ ਦਿੱਤੀ, ਬਿਜ਼ਨਸ ਉਹਦੇ ਨੂੰ ਦੇ ਦਿੱਤਾ ਵੀ ਤੂੰ ਇਸ ਨੂੰ ਚਲਾਉਣਾ, ਅਤੇ ਉਹਦੇ ਵਿੱਚੋਂ ਵੀ ਜੇ ਉਹ ਮੰਨ ਲਓ ਵੀ ਕੁੰਡੀ ਲਾਈ ਜਾਵੇ। ਜਿਹੜਾ ਵਿਅਕਤੀ ਇਸ ਤਰ੍ਹਾਂ ਕਿਸੇ ਦੇ ਧੰਦ ਨੂੰ ਚੁਰਾ ਲੈਂਦਾ ਹੈ, ਇਸੀ ਦਸ਼ਾ ਦੁੱਖ ਪਾਵੇ ਤੇ ਉਹ ਇਸੇ ਤਰ੍ਹਾਂ ਹੀ ਦੁੱਖ ਪਾਉਂਦਾ ਹੈ ਜਿਵੇਂ ਇਹ ਹਿਰਨ ਦੀ ਜੂਨੀ ਵਿੱਚ ਆਇਆ ਹੈ। ਇਹਨੂੰ ਅਸੀਂ ਖਜ਼ਾਨਚੀ ਲਾਇਆ ਸੀ ਗੁਰੂ ਘਰ ਦਾ, ਇਹਨੇ ਮਾਇਆ ਆਪ ਵੀ ਖਾਧੀ ਹੈ, ਅਤੇ ਜਿੱਥੇ ਮਾਇਆ ਨਹੀਂ ਵਰਤਣੀ ਉੱਥੇ ਵੀ ਵਰਤਦਾ ਰਿਹਾ, ਬਿਨਾਂ ਹੀ ਕਿਸੇ ਕਾਰਜ ਤੋਂ ਫਜ਼ੂਲ ਮਾਇਆ ਇਹਨੇ ਗੁਰੂ ਘਰ ਦੇ ਖਜ਼ਾਨੇ ਨੂੰ ਵਰਤਿਆ, ਇੱਧਰ ਉੱਧਰ ਲਾਉਂਦਾ ਰਿਹਾ ਮਾਇਆ, ਅਤੇ ਉਹਦੇ ਵਿੱਚੋਂ ਆਪ ਖਾਂਦਾ ਰਿਹਾ, ਜਿਸ ਕਰਕੇ ਇਸ ਨੂੰ ਇਹ ਜਨਮ ਮਿਲਿਆ ਹੈ। ਹਮ ਤਬ ਵਰਜ ਰਹੇ ਹੋ ਨਹਿ ਮਾਨੇ, ਇਸ ਨੂੰ ਵਰਜਿਆ। ਮਹਾਰਾਜ ਕਹਿੰਦੇ ਬਚਨਾਂ ਨਾਲ ਕਈ ਵਾਰੀ ਸਮਝਾਇਆ ਸੀ ਵੀ ਇਸ ਤਰ੍ਹਾਂ ਦਾ ਕੰਮ ਨਹੀਂ ਕਰੀਦਾ, ਪਰ ਜਦੋਂ ਮਤ 'ਤੇ ਪੜਦਾ ਪੈ ਜਾਵੇ ਫਿਰ ਮੰਨਿਆ ਨਹੀਂ ਹੈ। ਜਾਂ ਤੇ ਹਸੇ ਬਿਰਤੰਤ ਸੋ ਜਾਣੇ, ਇਸ ਕਰਕੇ ਅਸੀਂ ਇਹ ਬਿਰਤੰਤ ਜਿਹੜਾ ਹੈ ਨਾ ਪ੍ਰਸੰਗ ਪਿਛਲੇ ਜਨਮ ਦਾ ਵੀ ਹਿਰਨ ਨੂੰ ਜਨਮ ਮਿਲਿਆ ਅਤੇ ਤਾਂ ਕਰਕੇ ਖੁਸ਼ ਹੋਏ ਹਾਂ। ਇਮ ਕਹਿ ਦੂਰ ਦਮਦਮਾ ਰਹੇ ਹੋ, ਸਤਿਗੁਰੂ ਇਸ ਤਰ੍ਹਾਂ ਕਹਿ ਕੇ ਨਾ ਦੂਰ ਆ ਗਿਆ, ਦਮਦਮਾ ਸਾਹਿਬ ਜਿਸ ਨੂੰ ਤਲਵੰਡੀ ਸਾਬੋ ਕੀ ਕਹਿੰਦੇ, ਵੀ ਦੂਰ ਰਹਿ ਗਿਆ, ਹੁਣ ਵਾਪਸ ਮੁੜਨਾ ਬੜਾ ਔਖਾ। ਸਤਿਗੁਰਾਂ ਨੇ ਵੇਖਿਆ ਵੀ ਸਾਡਾ ਜਿਹੜਾ ਨਿਵਾਸ ਸਥਾਨ ਹੈ ਡੱਲੇ ਚੌਧਰੀ ਦਾ ਕਿਲਾ, ਵੀ ਉਹ ਤੇ ਦੂਰ ਰਹਿ ਗਿਆ ਹੈ, ਪਹੁੰਚਣ ਸਮਾਂ ਨਾ ਮਨ ਮੈਂ ਲਹੇ। ਮਹਾਰਾਜ ਸਾਹਿਬ ਨੇ ਜਾਣਿਆ ਵੀ ਹੁਣ ਵਾਪਸ ਨਹੀਂ ਜਾ ਸਕਦੇ, ਵੀ ਅੱਜ ਰਾਤ ਇੱਥੇ ਹੀ ਰਹਿਣਾ ਪਵੇਗਾ। ਸ਼ਿਕਾਰ ਖੇਡਦਿਆਂ ਖੇਡਦਿਆਂ ਮਹਾਰਾਜ ਕਾਫੀ ਦੂਰ ਤੱਕ ਚਲੇ ਗਏ। ਹੁਣ ਪਾਤਸ਼ਾਹ ਨੇ ਜਾਣਿਆ ਹੈ ਵੀ ਵਾਪਸ ਜਾਣਾ ਬੜਾ ਮੁਸ਼ਕਲ ਹੈ। ਤਰ ਕੀਕਰ ਅਵਲੋਕਨ ਕਰੇ, ਇੱਕ ਮਹਾਰਾਜ ਜੀਆਂ ਨੇ ਉੱਥੇ ਫਿਰ ਕਿੱਕਰ ਦਾ ਰੁੱਖ ਨਾ, ਜਿੱਥੇ ਹੁਣ ਮਹਾਰਾਜ ਖੜੇ ਨੇ ਕਿੱਕਰ ਦਾ ਰੁੱਖ ਉੱਥੇ ਮਹਾਰਾਜ ਜੀ ਨੇ ਦੇਖਿਆ ਹੈ। ਤਾਂ ਤੇਰੇ ਪ੍ਰਭ ਡੇਰਾ ਕਰੇ, ਮਹਾਰਾਜ ਕਹਿੰਦੇ ਭਾਈ ਇੱਥੇ ਹੀ ਡੇਰਾ ਕਰ ਲਓ, ਅੱਜ ਰਾਤ ਨੂੰ ਆਪਾਂ ਇੱਥੇ ਹੀ ਰਵਾਂਗੇ, ਹੁਣ ਵਾਪਸ ਨਹੀਂ ਮੁੜਿਆ ਜਾਣਾ। ਸ਼ਿਕਾਰ ਖੇਡਦਿਆਂ ਸ਼ਾਮ ਪੈ ਚੱਲੀ ਹੈ ਅਤੇ ਰਾਤ ਪੈ ਜਾਏਗੀ ਜੇ ਵਾਪਸ ਮੁੜਾਂਗੇ, ਇਸ ਕਰਕੇ ਇੱਥੇ ਹੀ ਕਿਤੇ ਪੜਾ ਕਰੋ। ਅਤੇ ਕਿੱਕਰ ਦਾ ਰੁੱਖ ਵੇਖ ਕੇ, ਸੋਹਣੀ ਜੀ ਜਗ੍ਹਾ ਵੇਖ ਕੇ ਮਹਾਰਾਜ ਕਹਿੰਦੇ ਵੀ ਇੱਥੇ ਹੀ ਰਾਤ ਰਹਿਣ ਵਾਸਤੇ ਟਿਕਾਣਾ ਬਣਾਉਣਾ ਕਰੋ। ਸਿੱਖਣ ਕਰ ਜ਼ੋਰ ਵਖਣ, ਉਸ ਵੇਲੇ ਸਿੱਖਾਂ ਨੇ ਆਖਿਆ ਮਹਾਰਾਜ ਵੀ ਡੇਰਾ ਤਾਂ ਕਰ ਲੈਂਦੇ ਹਾਂ ਤੁਹਾਡਾ ਹੁਕਮ ਹੋਵੇ, ਪਰ ਉਹਦੇ ਵਿੱਚ ਇੱਕ ਸਮੱਸਿਆ ਵੀ ਹੈ, ਇੱਕ ਕੋਈ ਕਿਸੇ ਤਰ੍ਹਾਂ ਦਾ ਕਾਰਨ ਬਣਦਾ ਪਿਆ। ਹੱਥ ਜੋੜ ਕੇ ਆਖਿਆ ਹੈ ਪ੍ਰਭ ਜੀ ਕਰਿਓ ਨਾਮ ਕੁਛ ਖਾਣਾ। ਮਹਾਰਾਜ ਅਸੀਂ ਕੁਝ ਛਕਿਆ ਨਹੀਂ ਪ੍ਰਸ਼ਾਦਾ ਪਾਣੀ, ਹੁਣ ਰਾਤ ਚਲੋ ਇੱਥੇ ਰਹਿ ਪਵਾਂਗੇ, ਪਰ ਕਿੱਕਰਾਂ ਤੋਂ ਮਿਲਣਾ ਕੀ ਹੈ, ਅਤੇ ਨਾ ਹੀ ਆਪਾਂ ਰਸਤ ਬਸਤ ਨਾਲ ਲੈ ਕੇ, ਨਾਲ ਨਹੀਂ ਨਾ ਲੈ ਕੇ ਚੱਲੇ, ਸੋਚਿਆ ਤਾਂ ਇਹ ਵੀ ਸ਼ਿਕਾਰ ਖੇਡ ਕੇ ਵਾਪਸ ਆ ਜਾਣਾ, ਰਸਤਾਂ ਬਸਤਾਂ ਸਾਰੀਆਂ ਪਿੱਛੇ ਡੇਰੇ ਵਿੱਚ ਹੀ ਰਹਿ ਗਈਆਂ, ਅਤੇ ਬਣਾਉਣ ਵਾਲੇ ਜਿਹੜੇ ਸੇਵਾਦਾਰ ਸਨ ਲਾਂਗਰੀ ਉਹ ਵੀ ਉੱਥੇ ਹੀ ਰਹਿ ਗਏ ਕੁਝ ਸੂਰਮੇ ਹੀ ਗਿਣਤੀ ਦੇ ਨਾਲ, ਅਤੇ ਉਹ ਕਹਿੰਦੇ ਮਹਾਰਾਜ ਵੀ ਭੁੱਖ ਲੱਗੀ ਹੈ, ਜੇ ਰਾਤ ਇੱਥੇ ਰਵਾਂਗੇ ਤਾਂ ਛਕਣਾ ਕੀ ਹੈ, ਪ੍ਰਸ਼ਾਦੇ ਪਾਣੀ ਦਾ ਕਿਵੇਂ ਇੰਤਜ਼ਾਮ ਕਰਨਾ, ਜੰਗਲ ਦਾ ਇਲਾਕਾ। ਇਸ ਤਰ੍ਹਾਂ ਉਹਨਾਂ ਨੇ ਆਖਿਆ ਹੈ। ਦੋਨੋਂ ਸਮੇਂ ਰਹੇ ਅਬ ਖਾਲੀ, ਮਹਾਰਾਜ ਅਸੀਂ ਕੱਲ੍ਹ ਰਾਤ ਵੀ ਪ੍ਰਸ਼ਾਦਾ ਨਹੀਂ ਛਕਿਆ ਅਤੇ ਸਵੇਰੇ ਵੀ ਨਹੀਂ ਛਕਿਆ, ਦੋ ਦਿਨਾਂ ਤੋਂ ਪਹਿਲਾਂ ਹੀ ਫਾਕਾ ਕੱਟਦੇ ਪਏ, ਪ੍ਰਸ਼ਾਦਾ ਪਾਣੀ ਛਕਿਆ ਨਹੀਂ, ਜਾਂ ਕਹਿ ਲਈਏ ਵੀ ਸਾਨੂੰ ਮਿਲਿਆ ਨਹੀਂ ਹੈ। ਸਭ ਕੋ ਵਿਆਪੀ ਸ਼ੁੱਧ ਅਵਸਾਲੀ, ਇਸ ਕਰਕੇ ਸਾਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ ਮਹਾਰਾਜ, ਜੇ ਵਾਪਸ ਨਹੀਂ ਜਾਣਾ ਤਾਂ ਪ੍ਰਸ਼ਾਦੇ ਦਾ ਪ੍ਰਬੰਧ ਕਿਵੇਂ ਹੋਵੇਗਾ, ਇਹ ਬੜੀ ਵੱਡੀ ਸਮੱਸਿਆ ਇਸ ਵੇਲੇ, ਆਪ ਦੱਸੋ ਵੀ ਮਹਾਰਾਜ ਤੰਬੂ 'ਤੇ ਲਾ ਦੇਵਾਂਗੇ ਰਾਤ ਰਹਿਣ ਵਾਸਤੇ, ਪਰ ਜਿਹੜੀ ਭੁੱਖ ਲੱਗੀ ਹੈ
ਇਹਦਾ ਫਿਰ ਕੀ ਕਰਨਾ ਹੈ, ਇਸ ਨੂੰ ਕਿਵੇਂ ਆਪਾਂ ਇਸ ਵੇਲੇ ਕੱਟਣਾ ਹੈ? ਕਿਮ ਇਹ ਨਿਸ਼ਾ ਬਤਾਵਨ ਕਰਾਂ? ਪਾਤਸ਼ਾਹ ਭੁੱਖਿਆਂ ਤੋਂ ਰਾਤ ਰਹਿਣੀ ਬੜੀ ਔਖੀ ਹੈ, ਇਹ ਰਾਤ ਕਿਵੇਂ ਬਤੀਤ ਕਰਾਂਗੇ? ਪਹਿਲਾਂ ਵੀ ਦੋ ਦਿਨ ਤੋਂ ਪ੍ਰਸ਼ਾਦਾ ਨਹੀਂ ਛਕਿਆ, ਜੇ ਹੁਣ ਵੀ ਨਾ ਛਕਿਆ ਤਾਂ ਪਾਤਸ਼ਾਹ ਇੰਨਾ ਲੰਮਾ ਸਮਾਂ ਇਹ ਫਾਕਾ ਕੱਟਣਾ, ਇਹ ਭੁੱਖ ਕੱਟਣੀ ਬੜੀ ਔਖੀ ਹੈ, ਅਤੇ ਮਹਾਰਾਜ ਜੀ ਰਾਤ ਕਿਵੇਂ ਰਵਾਂਗੇ? ਰਾਤ ਹੋਤ ਪੁਨਵਤ ਚਲਵੋ ਉੱਪਰੇ, ਅਤੇ ਸਤਿਗੁਰੂ ਆਪ ਆਖਦੇ ਹੋ ਵੀ ਰਾਤ ਇੱਥੇ ਰਹਿਣਾ, ਜੇ ਰਾਤ ਮੰਨ ਲਓ ਰਹਿ ਵੀ ਪਏ ਤਾਂ ਸਵੇਰੇ ਵੀ ਕਿਹੜਾ ਪ੍ਰਸ਼ਾਦਾ ਮਿਲ ਜਾਣਾ? ਸਵੇਰੇ ਵਾਪਸ ਜਾਵਾਂਗੇ ਦਮਦਮਾ ਸਾਹਿਬ ਨੂੰ, ਜਾਂਦਿਆਂ ਜਾਂਦਿਆਂ ਉੱਥੇ ਵੀ ਦੁਪਹਿਰ ਤੱਕ ਹੀ ਪਹੁੰਚਾਂਗੇ, ਅਤੇ ਪਾਤਸ਼ਾਹ ਅਗਲਾ ਦਿਨ ਵੀ ਭੁੱਖਿਆਂ ਦਾ ਹੀ ਰਹਿ ਜਾਣਾ। ਇਸ ਕਰਕੇ ਪਹਿਲਾਂ ਵੀ ਇੱਕ ਦਿਨ ਤੋਂ ਪ੍ਰਸ਼ਾਦਾ ਨਹੀਂ ਛਕਿਆ, ਹੁਣ ਰਾਤ ਦਾ ਵੀ ਨਹੀਂ ਛਕਣਾ, ਮਿਲਣਾ ਸਵੇਰੇ ਵੀ ਨਹੀਂ ਹੈ, ਅਤੇ ਵਾਪਸ ਜਾਂਦਿਆਂ ਨੂੰ ਦੁਪਹਿਰ ਤੋਂ ਅਗਲਾ ਸਮਾਂ ਤਰਕਾਲਾਂ ਪੈ ਜਾਣੀਆਂ, ਅਤੇ ਫਿਰ ਛਕਣਾ ਕਿਵੇਂ ਆ? ਭੁੱਖ ਲੱਗੀ ਹੈ ਅਤੇ ਇੰਨਾ ਸਮਾਂ ਭੁੱਖੇ ਕਿਵੇਂ ਰਹਿਣਾ ਕਰੀਏ? ਸੁਣ ਸ਼੍ਰੀ ਮੁਖ ਅਤੇ ਹੁਕਮ ਬਖਾਨਾ। ਮਹਾਰਾਜ ਜੀ ਨੇ ਸੁਣਿਆ ਬਚਨ, ਅਤੇ ਸੁਣ ਕੇ ਉਸ ਵੇਲੇ ਪਾਤਸ਼ਾਹ ਫਿਰ ਕਹਿਣ ਲੱਗੇ, ਚੜ੍ਹੋ ਕੀ ਕਰਾਂ ਖਰੀ ਮਹਾਨ। ਮਹਾਰਾਜ ਕਹਿਣ ਲੱਗੇ ਤਾਂ ਕੀ ਹੋਇਆ, ਜੇ ਪ੍ਰਸ਼ਾਦਾ ਨਹੀਂ ਹੈ ਤਾਂ ਪਰਮਾਤਮਾ ਨੇ ਬਥੇਰੇ ਪਦਾਰਥ ਦਿੱਤੇ ਨੇ, ਆ ਕਿੱਕਰਾਂ ਨੇ, ਮਹਾਰਾਜ ਕਹਿੰਦੇ ਇਹਨਾਂ ਦੇ ਉੱਪਰ ਚੜ੍ਹ ਜਾਓ, ਅਤੇ ਚੜ੍ਹ ਕੇ ਅਤੇ ਫਿਰ ਉਸ ਵੇਲੇ ਹੁਕਮ ਕਰਦੇ ਹਨ, ਬਲ ਅਤੇ ਇਹਨੋਂ ਹਿਲਾਵਨ ਕਰੀਏ, ਇਹਨਾਂ ਕਿੱਕਰਾਂ ਨੂੰ ਹਿਲਾਵੋ ਜ਼ੋਰ ਦੇ ਨਾਲ, ਅਤੇ ਤੁਹਾਡੀ ਭੁੱਖ ਵਾਸਤੇ ਪ੍ਰਬੰਧ ਪਰਮਾਤਮਾ ਨੇ ਆਪੇ ਕਰ ਦੇਣਾ ਹੈ, ਸਮਰਥਾ ਹੈ, ਇਸ ਕਰਕੇ ਇਹਨਾਂ ਰੁੱਖਾਂ ਨੂੰ ਹਿਲਾਉਣਾ ਕਰੋ। ਮਨ ਭਾਵਤ ਅਚ ਬਹੁ ਸ਼ੁੱਧ ਹਰੀ, ਅਤੇ ਮਨ ਭਾਉਂਦੇ ਪਦਾਰਥ ਮਿਲ ਜਾਣਗੇ, ਅਤੇ ਜਿਵੇਂ ਦੇ ਪਦਾਰਥ ਚਾਹੀਦੇ ਛਕ ਲਓ, ਤਾਂ ਕੀ ਹੋਇਆ ਜੇ ਆਪਾਂ ਲੰਗਰ ਲੋਹ ਨਾਲ ਨਹੀਂ ਲੈ ਕੇ ਆਏ, ਜਾਂ ਬਣਾਉਣ ਵਾਲੇ ਲਾਂਗਰੀ ਨਹੀਂ ਆਏ, ਜਾਂ ਰਸਤਾਂ ਬਸਤਾਂ ਨਹੀਂ ਆਈਆਂ, ਅਤੇ ਤਾਂ ਕੀ ਹੋਇਆ? ਗੁਰ ਪਰਮੇਸ਼ਰ ਏਕੋ ਜਾਨ, ਗੁਰੂ ਪਰ ਅਤੇ ਪਰਮੇਸ਼ਰ ਵਿੱਚ ਫਰਕ ਕੋਈ ਨਹੀਂ ਹੈ, ਜੇ ਪਰਮੇਸ਼ਰ ਰੁੱਖਾਂ ਨੂੰ ਫਲ ਲਾ ਸਕਦਾ ਤਾਂ ਗੁਰੂ ਕਿਉਂ ਨਹੀਂ ਲਾ ਸਕਦਾ? ਭਾਈ ਕਹਿਣ ਲੱਗੇ ਕੋਈ ਗੱਲ ਨਹੀਂ, ਤੁਸੀਂ ਅਕਾਲ ਪੁਰਖ ਦੇ ਨਾਮ ਨੂੰ ਜਪੋ, ਅਤੇ ਨਾਮ ਦੇ ਵਿੱਚੋਂ ਤਾਂ ਸਭ ਕੁਝ ਹੀ ਮਿਲ ਜਾਂਦਾ ਹੈ, ਇਹਨਾਂ ਨੂੰ ਹਲੂਣਾ ਦੇ ਦਿਓ, ਜਿਹੜਾ ਵੀ ਪਕਵਾਨ ਫਲ ਚਾਹੋਗੇ ਉਹ ਪ੍ਰਾਪਤ ਹੁੰਦਾ ਹੈ। ਮਾਨ ਬਾਕ ਕੋ ਭਈ ਅਰੋਹਨ, ਮਹਾਰਾਜ ਜੀ ਦਾ ਬਚਨ ਮੰਨ ਕੇ ਉਸ ਵੇਲੇ ਜਿਵੇਂ ਜਿਵੇਂ ਭੁੱਖ ਲੱਗੀ ਹੈ ਰੁੱਖਾਂ ਦੇ ਉੱਪਰ ਚੜ੍ਹ ਗਏ ਹਨ। ਕਹਿ ਝੂਣੇ ਕੀਨੇ ਦ੍ਰਿਗ ਜ਼ੋਹਨ, ਅਤੇ ਉਸ ਵੇਲੇ ਫਿਰ ਹੱਥਾਂ ਨਾਲ ਫੜ ਫੜ ਕੇ ਉਹਨਾਂ ਰੁੱਖਾਂ ਨੂੰ ਹਿਲਾਇਆ, ਟਾਹਣਿਆਂ ਨੂੰ, ਜਦੋਂ ਹਿਲਾਇਆ ਤਾਂ ਫਿਰ ਕੀ ਵੇਖਦੇ ਹਨ? ਅਨਕ ਭਾਂਤ ਕੇ ਭਏ ਆਹਾਰਾ, ਜਿਵੇਂ ਜਿਵੇਂ ਦਾ ਕਿਸੇ ਨੂੰ ਕੋਈ ਫਲ ਛਕਣਾ ਭੋਜਨ, ਉਵੇਂ ਉਵੇਂ ਦੇ ਫਲ ਜਿਹੜੇ ਰੁੱਖਾਂ ਤੋਂ ਪ੍ਰਾਪਤ ਹੋਏ। ਸਤਿਗੁਰੂ ਪਾਤਸ਼ਾਹ ਮਹਾਰਾਜ ਸਾਹਿਬ ਜੀ ਸਿੱਖਾਂ ਦਾ ਇਹ ਬਚਨ ਸੁਣ ਕੇ ਉਹਨਾਂ ਦੀ ਭੁੱਖ ਦੂਰ ਕਰਨ ਵਾਸਤੇ ਐਸੀ ਕਲਾ ਮਹਾਰਾਜ ਨੇ ਵਰਤਾਈ ਹੈ। ਖੁਰਮੇ ਬ੍ਰਿੰਦ ਜਲੇਬ ਉਦਾਰਾ, ਅਨੇਕ ਤਰ੍ਹਾਂ ਦੇ ਭੋਜਨ, ਜਿਸ ਤਰ੍ਹਾਂ ਦੀ ਕਿਸੇ ਦੀ ਤਮੰਨਾ ਹੈ ਵੀ ਮੈਨੂੰ ਇਹ ਫਲ ਮਿਲੇ ਛਕਣ ਵਾਸਤੇ, ਮੈਨੂੰ ਇਹ ਪਕਵਾਨ ਮਿਲੇ, ਉਸੇ ਤਰ੍ਹਾਂ ਦੇ ਭੋਜਨ ਪ੍ਰਾਪਤ ਹੋਏ। ਮੋਦਕ ਆਦਿ ਪਰੇ ਸਮਦਾਈ, ਅਨੇਕ ਤਰ੍ਹਾਂ ਦੇ ਪਕਵਾਨ ਜਿਹੜੇ ਛਕਣ ਵਾਲੇ ਸਵਾਦਿਸ਼ਟ ਆ ਕੇ ਪ੍ਰਾਪਤ ਹੋਏ ਹਨ। ਗਨ ਭੋਜਨ ਵਰਖਾ ਵਰਖਾਈ, ਮੰਨ ਲਓ ਵੀ ਜਿਵੇਂ ਮੀਂਹ ਦੀਆਂ ਬੂੰਦਾਂ ਡਿੱਗਦੀਆਂ ਨਾ ਗੁਰਮੁਖੋ, ਇਸ ਤਰ੍ਹਾਂ ਹੀ ਰੁੱਖਾਂ ਤੋਂ ਫਲ ਪ੍ਰਾਪਤ ਹੋਏ, ਅਤੇ ਜਿੰਨੇ ਚਾਹੀਦੇ ਉਸ ਤੋਂ ਵੀ ਕਿਤੇ ਬਹੁਤੇ ਛਕਣ ਵਾਲੇ ਭੋਜਨ ਪ੍ਰਾਪਤ ਹੋਏ। ਜਿਵੇਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਸਾਹਿਬ ਜੀ ਜਦੋਂ ਸਿੱਧਾਂ ਦੇ ਕੋਲ ਗਏ ਸਨ, ਆਪਾਂ ਇਹ ਪ੍ਰਸੰਗ ਇਤਿਹਾਸ ਕਈ ਵਾਰੀ ਅੱਗੇ ਬਚਨ ਸਰਵਣ ਕੀਤਾ ਵੀ ਜਦੋਂ ਪਾਤਸ਼ਾਹ ਜੀ ਨਾਨਕ ਮਤੇ ਦੀ ਧਰਤੀ 'ਤੇ, ਅਤੇ ਇੱਥੋਂ ਮਹਾਰਾਜ ਰੀਠਾ ਸਾਹਿਬ ਗਏ ਸਨ, ਅਤੇ ਉੱਥੇ ਬਚਨ ਹੋਇਆ ਸੀ ਨਾ, ਅਤੇ ਜਿਸ ਰੀਠੇ ਦੇ ਥੱਲੇ ਆਪ ਬੈਠੇ ਉਹਦੇ ਫਲ ਮਹਾਰਾਜ ਨੇ ਮਿੱਠੇ ਕਰਕੇ ਰੀਠੇ ਖਵਾਏ, ਜਿਸ ਪਾਸੇ ਉਹ ਸਿੱਧ ਲੋਕ ਬੈਠੇ ਸਨ ਉਹ ਉਸੇ ਤਰ੍ਹਾਂ ਹੀ ਕੌੜੇ। ਇਹ ਸਮਰੱਥਾ ਹੈ ਮਹਾਰਾਜ ਜੀ, ਜੋ ਚਾਹੁਣ ਉਹ ਕਰ ਸਕਦੇ।
ਐਸੀ ਸਮਰੱਥਾ ਹੈ, ਇਹ ਮਹਾਰਾਜ ਨੇ ਇੱਥੇ ਕਿਰਪਾ ਕੀਤੀ ਹੈ। ਖਾਏ ਖਾਏ ਕਰ ਸਿੱਖ ਤ੍ਰਿਪਤਾ ਨੇ, ਸਾਰੇ ਹੀ ਛਕ ਛਕਾ ਕੇ ਜਿੰਨੇ ਕਿਸੇ ਨੇ ਫਲ ਛਕਣੇ ਸਨ ਛਕ ਛਕ ਕੇ ਰੱਜ ਗਏ ਹਨ। ਕਿਤਕ ਸਿੰਘ ਨੇ ਕੀ ਨਜ਼ਖਾਨੇ, ਪਰ ਗੁਰਮੁਖੋ ਸਾਰਿਆਂ ਨੇ ਛਕਿਆ ਅਤੇ 5-10 ਸਿੰਘਾਂ ਨੇ ਨਾ ਛਕਿਆ, ਬਾਕੀ ਤਾਂ ਸਾਰਿਆਂ ਨੇ ਛਕ ਲਿਆ ਭੋਜਨ ਪਕਵਾਨ ਜੋ ਮਿਲਿਆ, ਪਰ ਜਿਹੜੇ 5-10 ਸਿੰਘ ਸਨ ਉਹ ਰਹਿ ਗਏ, ਉਹਨਾਂ ਨੇ ਛਕਿਆ ਨਹੀਂ ਹੈ। ਦੂਜਿਓ ਪ੍ਰਭ ਤੁਮ ਕਿਉਂ ਨਹੀਂ ਖਾਇਓ, ਸਤਿਗੁਰਾਂ ਨੇ ਵੇਖਿਆ ਵੀ ਬਾਕੀ ਤਾਂ ਸਾਰਿਆਂ ਨੇ ਛਕ ਲਿਆ ਫਲ, ਆਹ 8-10 ਸਿੰਘਾਂ ਨੇ ਨਹੀਂ ਛਕਿਆ। ਉਹਨਾਂ ਨੇ ਮਹਾਰਾਜ ਨੂੰ ਪੁੱਛਿਆ, ਕਹਿਣ ਲੱਗੇ ਸਤਿਗੁਰਾਂ ਨੇ ਪੁੱਛਿਆ ਉਹਨਾਂ ਸਿੱਖਾਂ ਨੂੰ, ਮਹਾਰਾਜ ਕਹਿੰਦੇ ਸਿੱਖੋ ਸਾਰਿਆਂ ਨੇ ਛਕ ਲਿਆ ਫਲ, ਤੁਸੀਂ ਕਿਉਂ ਨਹੀਂ ਛਕੇ ਭਾਈ, ਤੁਹਾਨੂੰ ਮਿਲੇ ਨਹੀਂ ਕਿ ਜਾਂ ਕੋਈ ਹੋਰ ਕਾਰਨ ਹੈ, ਸਾਨੂੰ ਦੱਸਣਾ ਕਰੋ। ਸਗਰੇ ਦਿਵਸ ਹਾਥ ਨਹਿ ਆਏ, ਮਹਾਰਾਜ ਕਹਿੰਦੇ ਸਾਰਾ ਦਿਨ ਹੋ ਗਿਆ ਸਾਡੇ ਨਾਲ, ਤੁਸੀਂ ਵੀ ਤੁਰੇ ਆਇਓ ਘੋੜਿਆਂ 'ਤੇ ਚੜ ਕੇ, ਰਾਤ ਤੁਸੀਂ ਵੀ ਪ੍ਰਸ਼ਾਦਾ ਨਹੀਂ ਛਕਿਆ, ਦਿਨੇ ਵੀ ਨਹੀਂ ਮਿਲਿਆ, ਅਤੇ ਅੱਜ ਵੀ ਸਾਰਾ ਦਿਨ ਸਫ਼ਰ ਦੇ ਵਿੱਚ ਲੰਘਿਆ ਹੈ ਅਤੇ ਪ੍ਰਸ਼ਾਦੇ ਤੋਂ ਭੁੱਖੇ ਰਹੇ ਹੋ, ਤੁਸੀਂ ਛਕਿਆ ਕਿਉਂ ਨਹੀਂ, ਕਾਰਨ ਕੀ ਹੈ, ਉਹ ਸਾਨੂੰ ਦੱਸਣਾ ਕਰੋ। ਹੱਥ ਜੋੜ ਕਹਿ ਸਿੱਖ ਜੇ ਸਿਆਣੇ, ਉਹ ਬੜੇ ਸੰਤੋਖੀ ਸਿੰਘ ਸਨ, ਭਾਣਾ ਮੰਨਣ ਵਾਲੇ, ਉਹਨਾਂ ਨੇ ਹੱਥ ਜੋੜ ਕੇ ਆਖਿਆ, ਕਹਿਣ ਲੱਗੇ ਮਹਾਰਾਜ ਇਹ ਬਚਨ ਤਾਂ ਬਿਲਕੁਲ ਤੁਹਾਡਾ ਸੱਚਾ ਹੈ, ਵੀ ਪ੍ਰਸ਼ਾਦਾ ਤਾਂ ਅਸੀਂ ਵੀ ਨਹੀਂ ਛਕਿਆ ਅਤੇ ਭੁੱਖ ਤਾਂ ਸਾਨੂੰ ਵੀ ਲੱਗੀ ਹੈ, ਪਰ ਸਾਡੇ ਨਾ ਛਕਣ ਦਾ ਇੱਕ ਕਾਰਨ ਹੈ, ਉਹ ਕਿਹੜਾ ਕਾਰਨ ਦੱਸਦੇ ਹਨ। ਸ਼੍ਰੀ ਪ੍ਰਭ ਆਪ ਨਾ ਕੀ ਨਜ਼ਖਾਨੇ, ਮਹਾਰਾਜ ਤੁਸੀਂ ਨਹੀਂ ਨਾ ਛਕਿਆ, ਅਸੀਂ ਵੇਖਦੇ ਪਏ ਵੀ ਆਪਨੇ ਨਹੀਂ ਛਕਿਆ, ਭੁੱਖ ਤਾਂ ਪਾਤਸ਼ਾਹ ਤੁਹਾਨੂੰ ਵੀ ਲੱਗੀ ਹੈ, ਤੁਸੀਂ ਵੀ ਤਾਂ ਸਾਡੇ ਨਾਲ ਹੀ ਆਏ ਨਾ ਸਫ਼ਰ ਕਰਕੇ, ਜੇ ਤੁਸੀਂ ਭੁੱਖੇ ਬੈਠੇ ਰਹੋਗੇ ਤਾਂ ਮਹਾਰਾਜ ਫਿਰ ਅਸੀਂ ਵੀ ਬੈਠੇ ਰਹਾਂਗੇ, ਜਾਂ ਤਾਂ ਆਪ ਪਹਿਲਾਂ ਛਕੋ, ਤੁਸੀਂ ਛਕੋਗੇ ਤਾਂ ਮਹਾਰਾਜ ਫਿਰ ਅਸੀਂ ਛਕਾਂਗੇ, ਆਪਨੇ ਨਹੀਂ ਛਕਿਆ ਅਤੇ ਮਹਾਰਾਜ ਅਸੀਂ ਛਕ ਕੇ ਬੈਠ ਜਾਈਏ ਤਾਂ ਫਿਰ ਉਹ ਗੱਲ ਤਾਂ ਨਹੀਂ ਨਾ ਬਣਦੀ ਹੈ, ਅਸੀਂ ਵੇਖਿਆ ਵੀ ਆਪਨੇ ਨਹੀਂ ਛਕਿਆ, ਇਸ ਕਰਕੇ ਅਸੀਂ ਤਾਂ ਨਹੀਂ ਛਕਿਆ ਹੈ। ਕਿ ਮਹਮ ਖਾਏ ਸਕਹਿ ਤੁਮ ਬਿਨਾਂ, ਮਹਾਰਾਜ ਤੁਹਾਡੇ ਤੋਂ ਬਿਨਾਂ ਕਿਵੇਂ ਖਾ ਸਕਦੇ ਹਾਂ, ਪਹਿਲਾਂ ਆਪ ਛਕੋ ਅਤੇ ਫਿਰ ਅਸੀਂ ਛਕਾਂਗੇ, ਜਿਵੇਂ ਆਪਾਂ ਕੜਾਹ ਪ੍ਰਸ਼ਾਦ ਦੀ ਦੇਗ ਨੂੰ ਭੋਗ ਲਵਾਉਂਦੇ ਹਾਂ, ਲੰਗਰ ਨੂੰ ਭੋਗ ਲਵਾਉਂਦੇ ਹਾਂ, ਪਹਿਲਾਂ ਮਹਾਰਾਜ ਦੀਆਂ ਨੂੰ ਭੋਗ ਲੱਗਦਾ, ਫਿਰ ਸੰਗਤਾਂ ਅਤੇ ਸਿੱਖ ਛਕਦੇ, ਅਤੇ ਪਾਤਸ਼ਾਹ ਇਸੇ ਤਰ੍ਹਾਂ ਪਹਿਲਾਂ ਆਪ ਛਕੋ ਅਤੇ ਫਿਰ ਅਸੀਂ ਛਕੀਏ, ਤੁਸੀਂ ਛਕਿਆ ਨਹੀਂ ਅਤੇ ਅਸੀਂ ਛੱਕ ਕੇ ਬੈਠ ਜਾਈਏ, ਫਿਰ ਉਹ ਗੱਲ ਠੀਕ ਨਹੀਂ ਹੈ। ਸੁਣ ਪ੍ਰਸੰਨ ਹੋਵੇ ਸ਼੍ਰੀ ਮੁਖ ਭਨਾ, ਮਹਾਰਾਜ ਸਾਹਿਬ ਜੀ ਬਚਨ ਸੁਣ ਕੇ ਬੜੇ ਖੁਸ਼ ਹੋ ਗਏ, ਕਹਿਣ ਲੱਗੇ ਚਲੋ ਕੋਈ ਤਾਂ ਹੈ ਨਾ ਜਿਹਨੂੰ ਸਾਡਾ ਫਿਕਰ ਹੈ, ਇਹ ਤਾਂ ਰਾਤ ਵੀ ਇਹਨਾਂ ਨੇ ਮਿੰਟੋ ਮਿੰਟੀ ਜਿੰਨਾ ਭੋਜਨ ਪ੍ਰਸ਼ਾਦਾ ਉਹ ਦਿਆਲਦਾਸ ਬਣਾ ਕੇ ਲਿਆ, ਸਾਰਾ ਹੀ ਆਪ ਛੱਕ, ਰਾਤੀ ਵੀ ਨਹੀਂ ਪੁੱਛਿਆ ਮਹਾਰਾਜ ਨੂੰ ਵੀ ਸਤਿਗੁਰੂ ਤੁਹਾਡੇ ਵਾਸਤੇ ਵੀ ਲਿਆਈਏ, ਅਤੇ ਦਿਨੇ ਵੀ ਇਹਨਾਂ ਨੇ ਕੋਈ ਸਾਨੂੰ ਨਹੀਂ ਪੁੱਛਿਆ, ਅਤੇ ਹੁਣ ਵੀ ਜਿਨ੍ਹਾਂ ਨੇ ਛਕਣਾ ਉਹ ਛਕ ਛਕਾ ਗਿਆ, ਉਹ ਪਰੇ ਜਾ ਕੇ ਡਕਾਰ ਮਾਰਦੇ ਪਏ ਵੀ ਆਪਾਂ ਤਾਂ ਰੱਜ ਲਿਆ ਅਤੇ ਹੁਣ ਆਪਾਂ ਨੂੰ ਕੱਲ੍ਹ ਤੱਕ ਕੋਈ ਲੋੜ ਨਹੀਂ, ਕਈਆਂ ਨੇ ਕੁਝ ਫਲ ਝੋਲੇ ਵਿੱਚ ਪਾ ਲਿਆ ਵੀ ਸਵੇਰੇ ਫਿਰ ਇਹਨਾਂ ਦਾ ਆਪਾਂ ਨਾਸ਼ਤਾ ਕਰਾਂਗੇ, ਸਵੇਰੇ ਕਿਹੜਾ ਮਿਲਣੇ ਕਿਤੇ ਉਹ ਪ੍ਰਸ਼ਾਦੇ ਭੋਜਨ, ਇਹਨਾਂ ਨੇ ਸਾਡਾ ਖਿਆਲ ਰੱਖਿਆ ਸਿੱਖਾਂ ਨੇ ਵੀ ਮਹਾਰਾਜ ਨੇ ਨਹੀਂ ਛਕਿਆ ਅਤੇ ਸਾਨੂੰ ਮਹਾਰਾਜ ਨੂੰ ਪੁੱਛਣਾ ਚਾਹੀਦਾ ਹੈ। ਇਹ ਸਿੱਖ ਗੁਰਮੁਖ ਲਿਹੋ ਵਿਚਾਰ, ਮਹਾਰਾਜ ਨੇ ਸਾਰਿਆਂ ਨੂੰ ਬੁਲਾ ਲਿਆ, ਕਹਿਣ ਲੱਗੇ ਭਾਈ ਤੁਸੀਂ ਉਹ ਸਾਰੇ ਪੇਟ ਭਰਨ ਵਾਲੇ, ਤੁਸੀਂ ਆਖਿਆ ਵੀ ਸਾਨੂੰ ਮਿਲਿਆ ਅਤੇ ਆਪਾਂ ਛੱਕ ਕੇ ਪਰੇ ਹੋਈਏ, ਪਰ ਇਹ ਜਿਹੜੇ ਸਿੱਖ ਨੇ ਇਹ ਗੁਰਮੁਖ ਸਿੱਖ ਨੇ, ਇਹਨਾਂ ਦਾ ਮੁੱਖ ਗੁਰੂ ਵੱਲ ਹੈ, ਇਹ ਸੰਤੋਖੀ ਸਿੱਖ ਨੇ, ਇਹਨਾਂ ਦੇ ਮਨ ਵਿੱਚ ਇਹ ਗੱਲ ਆਈ ਹੈ। ਪੇਟ ਪਾਲ ਹੈ ਅਚਵਨ ਵਾਰੇ, ਜਿਨ੍ਹਾਂ ਜਿਨ੍ਹਾਂ ਨੇ ਛੱਕ ਲਿਆ ਉਹ ਤਾਂ ਸਾਰੇ ਪੇਟੂ ਨੇ, ਪੇਟ ਪਾਲਣ ਵਾਲੇ ਵੀ ਮੇਰੇ ਢਿੱਡ ਵਿੱਚ ਡਿੱਗੇ ਜੋ ਡਿੱਗਣਾ, ਮੈਂ ਛੱਕ ਕੇ ਤਾਂ ਰੱਜ ਜਾਵਾਂ, ਅਤੇ ਕਈਆਂ ਨੇ ਨਾਲ ਵੀ ਰੱਖ ਲਿਆ ਵੀ ਕੱਲ੍ਹ ਨੂੰ ਵੀ ਛਕਣਾ, ਮਹਾਰਾਜ ਕਹਿੰਦੇ ਉਹ ਤਾਂ ਭਾਈ ਪੇਟ ਪਾਲਣ ਵਾਲੇ, ਢਿੱਡ ਭਰਨ ਵਾਲੇ, ਵੀ ਸਾਡਾ ਢਿੱਡ ਭਰਨਾ ਚਾਹੀਦਾ, ਸਾਨੂੰ ਕਿਸੇ ਨਾਲ ਕੀ ਲੱਗੇ। ਮਨਮੁੱਖ ਭੀ ਸਿੱਖ ਕਹਿ ਕਨੇਰੇ, ਸਤਿਗੁਰੂ ਕਹਿਣ ਲੱਗੇ ਸਾਡੇ ਕੋਲ ਮਨਮੁੱਖ ਵੀ ਰਹਿੰਦੇ ਨੇ, ਇਹ ਨਹੀਂ ਵੀ ਸਾਰੇ ਹੀ ਗੁਰਮੁਖ ਨੇ ਮਹਾਰਾਜ ਕੋਲ, ਮਨਮੁੱਖ ਤੋਂ ਭਾਵ ਇਹ ਹੈ ਵੀ ਜਿਹਨੇ ਮਨ ਨੂੰ ਹੀ ਮੁੱਖ ਰੱਖਿਆ ਵੀ ਮੈਂ ਪਹਿਲਾਂ ਆਪਣਾ ਸਾਰਾ ਜਿਹੜਾ ਪ੍ਰਬੰਧ ਹੈ ਛਕਣ ਛਕਾਉਣ ਦਾ ਕਰਾਂ,
ਬਾਕੀਆਂ ਨੂੰ ਮਿਲਦਾ ਕਿ ਨਹੀਂ ਮਿਲਦਾ ਉਹ ਵੱਖਰੀ ਗੱਲ। ਇਸ ਤਰ੍ਹਾਂ ਦੇ ਵੀ ਮਹਾਰਾਜ ਦੇ ਇਹ ਜਿਹੜੀ ਫੌਜ ਹੈ ਨਾ ਉਹਦੇ ਵਿੱਚ ਇਹੋ ਜਿਹੇ ਵੀ ਹੈਗੇ ਕੁਝ ਵਿਅਕਤੀ ਜਿਹੜੇ ਆਪਣਾ ਪੇਟ ਭਰਨਾ ਜਾਣਦੇ ਵੀ ਸਾਡਾ ਪਹਿਲਾਂ ਰੱਬਾ ਭਲਾ ਸਾਰਿਆਂ ਦਾ ਕਰੀ, ਪਰ ਜਿਹੜਾ ਸ਼ੁਰੂ ਹੈ ਸਾਡੇ ਤੋਂ ਕਰੀ, ਵੀ ਪਹਿਲਾਂ ਸਾਡਾ ਭਲਾ ਆਵੇ ਫਿਰ ਦੂਜਿਆਂ ਨਾਲ ਵੇਖਾਂਗੇ। ਕਹਿੰਦੇ ਇਸ ਤਰ੍ਹਾਂ ਦੇ ਮਨਮੁੱਖ ਵੀ ਹੁੰਦੇ ਹਨ। ਸਿੱਖੀ ਪਾਵਨ ਦੂਰ ਵਡੇਰੇ, ਇਹ ਸਿੱਖੀ ਪਾਉਣੀ ਬੜੀ ਦੂਰ ਦੀ ਗੱਲ ਹੈ। ਕੇਵਲ ਕੇਸ ਰੱਖ ਲੈ, ਦਸਤਾਰ ਬੰਨ੍ਹ ਲਈ, ਸਿੱਖਾਂ ਵਾਲਾ ਪਹਿਰਾਵਾ, ਇਹ ਸਿੱਖੀ ਦਾ ਤਾਂ ਲਿਬਾਸ ਹੈ। ਕੇਸ ਰੱਖਣੇ, ਬਾਣਾ ਪਾ ਲੈਣਾ, ਇਹ ਤਾਂ ਲਿਬਾਸ ਹੈ, ਪਰ ਅਸਲ ਵਿੱਚ ਜੀਵਨ ਕਰਕੇ ਸਿੱਖੀ ਕਮਾਉਣੀ ਵੀ ਪਵੇਗੀ ਨਾ, ਅਤੇ ਕਮਾਉਣ ਵਾਸਤੇ ਬੰਦਗੀ ਸੁਣਿਆ ਹੈ ਸਤ ਸੰਤੋਖ ਗਿਆਨ। ਜੇ ਹੁਣ ਨਾਮ ਦੀ ਕਮਾਈ ਹੋਵੇਗੀ ਤਾਂ ਸੰਤੋਖ ਤਾਂ ਹੀ ਆਉਣਾ ਹੈ, ਨਾਮ ਦੀ ਕਮਾਈ ਹੋਵੇਗੀ ਤਾਂ ਗਿਆਨ ਵੀ ਤਾਂ ਹੀ ਆਉਣਾ ਹੈ। ਜੇ ਨਾਮ ਦੀ ਕਮਾਈ ਨਹੀਂ ਤਾਂ ਕੇਵਲ ਲਿਬਾਸ ਦਾ ਹੀ ਸਿੱਖ ਹੈ ਅਤੇ ਫਿਰ ਉਹ ਸੰਤੋਖੀ ਸਿੱਖ ਨਹੀਂ ਹੈ। ਹੁਣ ਪੱਗਾਂ ਵਾਲੇ, ਦਸਤਾਰਾਂ ਵਾਲੇ, ਕੇਸਾਂ ਵਾਲੇ, ਦਾੜ੍ਹਿਆਂ ਵਾਲੇ ਜਾਂ ਮਹਾਰਾਜ ਦਾ ਬਾਣਾ ਪਾ ਕੇ ਵੀ ਪਖੰਡੀਆਂ ਦੇ ਡੇਰਿਆਂ 'ਤੇ ਥੋੜ੍ਹੇ ਜਾਂਦੇ ਪਏ, ਲੋਕ ਜਾਂਦੇ ਹੀ ਪੈਣ ਨਾ। ਜਿਹੜੇ ਕੱਚੇ ਗੁਰੂ ਨੇ, ਪਖੰਡੀ ਆਪਣੇ ਆਪ ਨੂੰ ਗੁਰੂ ਕਹਿੰਦੇ ਨੇ, ਉਹਨਾਂ ਦੇ ਡੇਰਿਆਂ 'ਤੇ ਵੀ ਬੜੇ ਸਿੱਖ ਤੁਰੇ ਫਿਰਦੇ ਪੱਗਾਂ ਵਾਲੇ, ਉਹਨਾਂ ਦੀਆਂ ਮੰਨਤਾਂ ਵੀ ਮੰਨਦੇ, ਜਾ ਕੇ ਪੂਜਾ ਵੀ ਕਰਦੇ ਔਰ ਸਿੱਖ ਹੋਣ ਦਾ ਦਾਅਵਾ ਵੀ ਕਰਦੇ ਵੀ ਅਸੀਂ ਸਿੱਖ ਹਾਂ। ਇਸੇ ਤਰ੍ਹਾਂ ਈਸਾਈ ਮਤ ਦਾ ਪੰਜਾਬ ਦੇ ਵਿੱਚ ਬੜਾ ਪ੍ਰਚਾਰ ਹੋ ਰਿਹਾ, ਹੱਲਾ ਹੋਈਆ ਵਾਲੇ ਉਹ ਜਿਹੜੇ ਰੌਲਾ ਜਿਹਾ ਪਾਉਂਦੇ, ਉੱਥੇ ਵੀ ਤਾਂ ਸਿੱਖ ਪੱਗਾਂ ਵਾਲੇ ਖਲੋਤੇ ਹੁੰਦੇ ਨਾ ਜਾ ਕੇ ਉਹਨਾਂ ਵਿੱਚ। ਸੋ ਇਹਦਾ ਭਾਵ ਇਹ ਨਹੀਂ ਲੈ ਲੈਣਾ ਵੀ ਇਹ ਪੂਰਨ ਸਿੱਖ, ਲਿਬਾਸ ਹੀ ਹੈ ਕੇਵਲ। ਜਿਵੇਂ ਮੰਨ ਲਓ ਵੀ ਖੋਤੇ ਦੇ ਉੱਪਰ ਸ਼ੇਰ ਦੀ ਕੋਈ ਖੱਲ ਪਾ ਦੇਵੇ ਅਤੇ ਉਹ ਖੋਤਾ ਸ਼ੇਰ ਥੋੜ੍ਹੀ ਹੋ ਜਾਂਦਾ, ਇਕੱਲਾ ਕੇਸ ਰੱਖਣ ਦੇ ਨਾਲ, ਪੱਗ ਬੰਨ੍ਹ ਲੈਣ ਦੇ ਨਾਲ ਜਾਂ ਲਿਬਾਸ ਪਾਉਣ ਦੇ ਨਾਲ ਸਿੱਖ ਨਹੀਂ ਹੈ, ਇਹ ਤਾਂ ਇੱਕ ਪਹਿਰਾਵਾ ਹੈ। ਸਿੱਖੀ ਤਾਂ ਅੰਦਰੋਂ ਕਮਾਉਣੀ ਹੈ ਅਤੇ ਉਹ ਕਮਾਉਣ ਵਾਸਤੇ ਫਿਰ ਵਚਨ ਪੜ੍ਹਨਾ ਪਵੇਗਾ। ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅੱਠ ਕਾ ਇਸਨੋ, ਸੁਣਿਆ ਪੜ੍ਹ ਪੜ੍ਹ ਪਾਵੈ, ਸੁਣਿਆ ਲਾਗੈ ਸਹਿਜ ਧਿਆਨ। ਇਹ ਵਚਨ ਕਮਾਉਣੇ ਪੈਣਗੇ ਗੁਰੂ ਕਿਹਾ ਸਿੱਖਾ, ਅਤੇ ਅਸਲੀ ਸਿੱਖ ਤਾਂ ਬਣਿਆ ਜਾਣਾ ਹੈ, ਨਹੀਂ ਤਾਂ ਸਿੱਖ ਨਹੀਂ ਬਣ ਸਕਦਾ। ਸੋ ਗੁਰਮੁਖੋ, ਕਈ ਵਾਰੀ ਆਪਾਂ ਵੇਖ ਲੈਂਦੇ ਹਾਂ ਫੋਟੋਆਂ ਜਾਂ ਵੀਡੀਓ ਆ ਜਾਂਦੀਆਂ ਮੋਬਾਈਲਾਂ 'ਤੇ, ਆਹ ਵੇਖੋ ਫਲਾਣੀ ਥਾਂ 'ਤੇ ਕੋਈ ਡੇਰਾ ਹੈ ਪਖੰਡ ਵਾਲਿਆਂ ਦਾ, ਉੱਥੇ ਇੰਨੇ ਸਿੱਖ ਲਓ, ਅਤੇ ਉਹ ਕੇਵਲ ਨਾਮ ਤਰੀਕ ਸਿੱਖ ਨੇ, ਲਿਬਾਸ ਦੇ ਜੀਵਨ ਸਿੱਖਾਂ ਵਾਲਾ ਨਹੀਂ ਹੈ। ਸੋ ਇਸ ਕਰਕੇ ਮਹਾਰਾਜ ਕਹਿਣ ਲੱਗੇ, ਭਾਈ ਸਿੱਖੀ ਪਾਉਣੀ ਬੜੀ ਦੂਰ ਦੀ ਗੱਲ ਹੈ। ਫਰੀਦਾ ਦਰਵੇਸੀ ਗਾਖੜੀ ਚੋਪੜੀ ਪ੍ਰੀਤ, ਦਰਵੇਸ਼ ਬੰਨਾ, ਸੰਤ ਬੰਨਾ, ਸਾਧੂ ਬੰਨਾ ਔਰ ਸਿੱਖ ਬੰਨਾ ਬੜੀ ਦੂਰ ਦੀ ਗੱਲ ਹੈ। ਦੁਨੀਆਂ ਦੇ ਲੋਕਾਂ ਦੀ ਤਾਂ ਪਦਾਰਥਾਂ ਨਾਲ ਹੀ ਪ੍ਰੀਤੀ ਹੈ ਵੀ ਆਹ ਵੀ ਮਿਲ ਜਾਵੇ, ਆਹ ਵੀ ਮਿਲ ਜਾਵੇ। ਮਹਾਰਾਜ ਨੇ ਆਖਿਆ ਸੀ ਨਾ, ਇੱਕ ਧੰਦੇ ਦੀ ਸਿੱਖੀ ਹੁੰਦੀ ਹੈ, ਇੱਕ ਵੇਖਾ ਵੇਖੀ ਦੀ ਸਿੱਖੀ ਹੁੰਦੀ ਹੈ। ਪਾਤਸ਼ਾਹ ਨੂੰ ਪੁੱਛਿਆ ਸੀ ਨਾ, ਮਹਾਰਾਜ ਸਿੱਖੀ ਕਿੰਨੇ ਤਰ੍ਹਾਂ ਦੀ ਹੈ? ਮਹਾਰਾਜ ਕਹਿੰਦੇ, ਇੱਕ ਤਾਂ ਵੇਖਾ ਵੇਖੀ ਦੀ ਹੈ ਵੀ ਫਲਾਣੇ ਨੇ ਸਿੱਖੀ ਧਾਰਨ ਕਰ ਲਈ ਹੈ, ਮੈਂ ਵੀ ਕਰ ਲਵਾਂ। ਉਹਨੇ ਪੜ੍ਹਿਆ ਕੁਝ ਨਹੀਂ, ਸੁਣਿਆ ਕੁਝ ਨਹੀਂ, ਵਿਚਾਰਿਆ ਕੁਝ ਨਹੀਂ, ਬਸ ਇੱਕ ਨੇ ਰੱਖੇ ਕੇਸ ਤਾਂ ਮੈਂ ਵੀ ਰੱਖ ਲੈ, ਜੇ ਦੂਜੇ ਨੇ ਅੰਮ੍ਰਿਤ ਛਕਿਆ ਤਾਂ ਮੈਂ ਵੀ ਛਕ ਲਿਆ, ਪਰ ਜੀਵਨ ਨਹੀਂ ਕਮਾਇਆ। ਵੇਖਾ ਵੇਖੀ ਨਹੀਂ ਵੀ ਦੂਜੇ ਦਾ ਵੱਲ, ਦੂਜੇ ਦਾ ਜਿਵੇਂ ਦਾ ਸੁਭਾਅ ਬਣ ਗਿਆ, ਜੀਵਨ ਬਣ ਗਿਆ, ਮੈਂ ਵੀ ਤਾਏ ਦੀ ਧੀ ਚੱਲੀ ਅਤੇ ਮੈਂ ਕਿਉਂ ਰਹਿ ਗਈ ਇਕੱਲੀ? ਕਈਆਂ ਦਾ ਸੁਭਾਅ ਹੀ ਬਣ ਗਿਆ ਵੀ ਵੇਖੋ ਵੇਖੀ ਸਿੱਖ ਬਣ ਜਾਣ, ਅਤੇ ਦੂਜੇ ਸਿੱਖ ਉਹ ਨੇ ਜਿਹੜੇ ਧੰਦੇ ਦੀ ਸਿੱਖੀ ਕਰਦੇ ਵੀ ਇੱਥੇ ਮੰਨ ਲਓ ਕੋਈ ਵੱਡਾ ਗੁਰੂ ਘਰ ਹੈ, ਇੱਥੇ ਬੜੀ ਸੰਗਤ ਆਉਂਦੀ ਹੈ, ਉਹ ਸਿੱਖ ਬਣ ਕੇ ਦੁਕਾਨ ਪਾ ਲਈ, ਮੈਂ ਤਾਂ ਸਿੱਖ ਹਾਂ ਵੇਖੋ ਗੁਰੂ ਦਾ ਆਪਣਾ ਸਮਾਨ ਵੇਚਣ ਵਾਸਤੇ। ਜੇ ਵੇਖਿਆ ਵੀ ਇੱਥੇ ਕੋਈ ਵੱਡਾ ਮੰਦਰ ਹੈ, ਮੰਦਰ 'ਤੇ ਬੜੇ ਹਿੰਦੂ ਸਨਾਤਨ ਮਤ ਵਾਲੇ ਆਉਂਦੇ, ਉਹੋ ਜਿਹਾ ਪੰਡਿਤ ਬਣ ਕੇ ਬੈਠ ਗਿਆ, ਮੈਂ ਤਾਂ ਵੇਖੋ ਜੀ ਧਰਮ ਦੇ ਨਾਲ ਬੜਾ ਪਿਆਰ ਕਰਦਾ,
ਧਰਮ ਦੀਆਂ ਮੂਰਤੀਆਂ, ਜੇ ਵੇਖਿਆ ਵੀ ਇਸਲਾਮ ਮਤ ਦਾ ਕੋਈ ਸਥਾਨ ਹੈ ਉੱਥੇ ਮੌਲਵੀ ਬਣ ਕੇ ਬੈਠ ਗਿਆ। ਕਈਆਂ ਲੋਕਾਂ ਦਾ ਸੁਭਾਅ ਇਹ ਹੁੰਦਾ ਵੀ ਜਿਹੋ ਜਿਹਾ ਸਥਾਨ ਦੀ ਪੂਜਾ, ਜਿਹੋ ਜਿਹਾ ਕੰਮ ਕਰਨਾ, ਉਹੋ ਜਿਹੇ ਲਿਬਾਸ ਬਣਾ ਲਓ, ਲੋਕਾਂ ਨੂੰ ਠੱਗਣਾ ਬੜਾ ਸੌਖਾ ਹੋ ਜਾਵੇਗਾ। ਉਹਨੂੰ ਕਹਿੰਦੇ ਧੰਦੇ ਦੀ ਸਿੱਖੀ, ਧੰਦਾ ਕਰਨ ਵਾਸਤੇ ਕੇਵਲ ਲਿਬਾਸ ਬਣਾਇਆ ਹੈ, ਪਰ ਸਿੱਖ ਹੈ ਨਹੀਂ ਹੈ। ਅਤੇ ਬਹੁਤ ਆਤ ਅੱਜ ਇਸੇ ਤਰ੍ਹਾਂ ਹੀ ਸਿੱਖ ਧੰਦੇ ਦੇ ਹੀ ਸਿੱਖ ਬਣੇ ਹੋਏ, ਜੇ ਕੁਝ ਮਿਲਦਾ ਹੈ ਤਾਂ ਜੈ ਜੈਕਾਰ ਹੈ, ਨਹੀਂ ਮਿਲਦਾ ਤਾਂ ਫਿਰ ਦੂਜੇ ਪਾਸੇ ਨੂੰ ਚੱਲ ਪਏ। ਉਹ ਕੇਵਲ ਲਿਬਾਸ ਦੇ ਸਿੱਖ ਨੇ, ਅਸਲੀ ਸਿੱਖ ਉਹਨਾਂ ਨੂੰ ਨਹੀਂ ਕਿਹਾ ਜਾਂਦਾ। ਅਸਲੀ ਸਿੱਖ ਉਹ ਨੇ ਜਿਨ੍ਹਾਂ ਦੇ ਮੂੰਹੋਂ ਇਹ ਵਚਨ ਨਿਕਲਦਾ ਹੈ ਮਹਾਰਾਜ ਜੀਆਂ ਦਾ, ਜੇ ਦੁੱਖ ਦੇ ਤਾਂ ਤੁਜੈ ਅਰਾਧੀ ਸੁਖ ਪੀ, ਤੁਜੈ ਧਿਆਈ, ਜੇ ਭੁੱਖ ਦੇ ਤਾਂ ਇਤ ਹੀ ਰਾਜਾ, ਦੁੱਖ ਵਿੱਚ ਸੁਖ ਮਨਾਈ, ਉਹਨਾਂ ਨੂੰ ਸਿੱਖ ਕਿਹਾ ਹੈ। ਜ਼ਕਰੀਆ ਖਾਨ ਅਤੇ ਮੀਰ ਮੰਨੂ ਨੇ ਬੀਬੀਆਂ ਨੂੰ ਫੜ ਕੇ, ਬੱਚਿਆਂ ਨੂੰ ਫੜ ਕੇ, ਸਿੱਖਾਂ ਦੇ ਸਿਰਾਂ ਦੇ ਮੁੱਲ ਪਾ ਕੇ, ਅਤੇ ਉਸ ਵੇਲੇ ਜਿਨ੍ਹਾਂ ਨੇ ਕਸ਼ਟ ਸਹਿ ਨਾ ਆਪਣੇ ਸਰੀਰਾਂ ਦੇ ਉੱਪਰ, ਉਹਨਾਂ ਨੇ ਆਖਿਆ ਕੇਤਿਆ ਦੁੱਖ ਭੁੱਖ ਸਦਮਾਰ ਇਹ ਪੇਦਾਤ, ਇਹ ਜਿਨ੍ਹਾਂ ਨੇ ਜੀਵਨ ਕਮਾਇਆ ਉਹਨਾਂ ਨੇ ਦੁੱਖ ਪਾ ਕੇ ਵੀ ਆਖਿਆ ਪਰਮਾਤਮਾ ਤੇਰੀ ਦੁੱਖ ਦੇਣਾ ਵੀ ਤੇਰੀ ਇੱਕ ਦਾਤ ਹੀ ਹੈ, ਕਿਉਂਕਿ ਦੁੱਖ ਦਾਰੂ ਸੁਖ ਰੋਗ ਭਇਆ, ਦੁੱਖ ਦੇ ਵਿੱਚ ਤੂੰ ਚੇਤੇ ਆਉਂਦਾ ਹੈ, ਇਸ ਕਰਕੇ ਉਹ ਦਾਰੂ ਦਾ ਕੰਮ ਕਰਦਾ, ਸੁੱਖ ਵਿੱਚ ਤੂੰ ਭੁੱਲ ਜਾਂਦਾ, ਰੋਗ ਲੱਗ ਜਾਂਦਾ ਹੈ। ਸੋ ਉਹਨਾਂ ਨੂੰ ਸਿੱਖ ਕਿਹਾ ਹੈ, ਜਿਹੜੇ ਮੁਸੀਬਤਾਂ ਦੇ ਵਿੱਚ ਵੀ ਆਪਣੀ ਸਿੱਖੀ ਨੂੰ ਬਰਕਰਾਰ ਰੱਖਿਆ, ਐਸਾ ਜਿਨ੍ਹਾਂ ਨੇ ਜੀਵਨ ਕਮਾਇਆ। ਸੋ ਜਿਸ ਤਰ੍ਹਾਂ ਕੋਈ ਪਠਾਨ ਤੁਰਿਆ ਜਾਂਦਾ ਨਾ ਆਪਣੇ ਫੌਜੀ ਦਸਤੇ ਦੇ ਨਾਲ, ਅਤੇ ਕੋਈ ਸਿੱਖ ਖੇਤਾਂ ਵਿੱਚ ਕੰਮ ਕਰਦਾ ਪਿਆ, ਉਸ ਪਠਾਨ ਨੇ ਵੇਖਿਆ ਵੀ ਇਹਨੇ ਮੈਨੂੰ ਸਲਾਮ ਨਹੀਂ ਕੀਤੀ ਹੈ, ਸਿੱਖ ਨੂੰ ਬੁਲਾ ਕੇ ਪੁੱਛਿਆ, ਉਹ ਸਲਾਮ ਨਹੀਂ ਕੀਤੀ। ਕਹਿਣ ਲੱਗਾ ਮੈਂ ਗੁਰੂ ਦਾ ਸਿੱਖ, ਮੇਰਾ ਸੀਸ ਤਾਂ ਗੁਰੂ ਅੱਗੇ ਝੁਕਦਾ, ਗੁਰੂ ਤੋਂ ਬਿਨਾਂ ਝੁਕਦਾ ਹੀ ਨਹੀਂ ਕਿਸੇ ਅੱਗੇ। ਪਠਾਨ ਨੂੰ ਬੜਾ ਗੁੱਸਾ ਆਇਆ, ਕਹਿਣ ਲੱਗਾ ਤੰਬਾਕੂ ਦੀ ਪੰਡ ਰੱਖੋ ਇਹਦੇ ਸਿਰ ਦੇ ਉੱਪਰ, ਚੱਲ ਸਾਡੇ ਨਾਲ, ਸਾਡੇ ਤੰਬਾਕੂ ਦੀ ਪੰਡ ਛੱਡ ਕੇ ਆ। ਉਹ ਕਹਿਣ ਲੱਗਾ ਤੰਬਾਕੂ ਨੂੰ ਛੂਹਣਾ ਇਹ ਤਾਂ ਮੇਰੇ ਗੁਰੂ ਦੀ ਮਨਾਹੀ ਹੈ, ਮਹਾਰਾਜ ਛੂਹਣਾ ਹੀ ਮਨਾ ਹੈ, ਵੀ ਛੂਹਣਾ ਹੀ ਨਹੀਂ। ਤੂੰ ਕਹਿੰਦਾ ਵੀ ਚੁੱਕੇ ਲੈ ਕੇ ਜਾ, ਚੁੱਕਾਂਗਾ ਤਾਂ ਮੈਂ ਕਦੇ ਵੀ ਨਹੀਂ, ਮੈਂ ਤਾਂ ਨੇੜੇ ਨਹੀਂ ਜਾਵਾਂਗਾ। ਅਤੇ ਪਠਾਨ ਨੇ ਉਸ ਵੇਲੇ ਸਿਪਾਹੀਆਂ ਨੂੰ ਹੁਕਮ ਦਿੱਤਾ ਵੀ ਕਰ ਲਓ ਕੈਦ ਨੂੰ, ਗ੍ਰਿਫਤਾਰ ਕਰੋ। ਗ੍ਰਿਫਤਾਰ ਕਰ ਲਿਆ, ਸਿੱਖ ਨੂੰ ਗ੍ਰਿਫਤਾਰ ਕਰਕੇ ਕਈ ਤਰ੍ਹਾਂ ਦੇ ਤਸੀਹੇ ਦਿੱਤੇ ਗਏ, ਕਸ਼ਟ ਦਿੱਤੇ ਗਏ, ਇੱਥੋਂ ਤੱਕ ਕਿ ਉਹਦੀਆਂ ਸਰੀਰ ਦੀ ਜਿਹੜੀ ਖੱਲ ਹੈ ਨਾ, ਖੱਲ ਵੀ ਉਤਾਰ ਲਈ ਗਈ, ਇੰਨਾ ਤਸੀਹਾ ਦਿੱਤਾ ਗਿਆ। ਪੁੱਠਾ ਲਟਕਾ ਕੇ ਰੁੱਖਾਂ ਦੇ ਨਾਲ ਉਹਦੀਆਂ ਜਿਹੜੀਆਂ ਸਰੀਰ ਦੀਆਂ ਹੱਡੀਆਂ ਤੋੜ ਦਿੱਤੀਆਂ, ਬੜਾ ਮਾਰਿਆ ਗਿਆ, ਬੜਾ ਤਸ਼ੱਦਦ ਕਰਕੇ। ਫਿਰ ਜਦੋਂ ਖੱਲ ਵੀ ਉਤਾਰ ਦਿੱਤੀ, ਸਿੱਖ ਗੁਰੂ ਕਾ ਸ਼ਹੀਦ ਹੋ ਗਿਆ, ਪਰ ਤੰਬਾਕੂ ਨੂੰ ਉਹਨੇ ਹੱਥ ਤੱਕ ਨਾ ਲਾਇਆ। ਇਹ ਭਾਈ ਜੀਵਨ ਉਹਨਾਂ ਦਾ ਜਿਨ੍ਹਾਂ ਨੇ ਬਚਨ ਕਮਾਇਆ ਵੀ ਗੁਰੂ ਦਾ ਹੁਕਮ ਉਹਦੇ ਵਿੱਚ ਹੀ ਰਹਿਣਾ, ਕੁਰਬਾਨੀ ਕਰਨੀ ਮਨਜ਼ੂਰ ਹੈ। ਸਿੱਖ ਤਾਂ ਉਹ ਹੈ, ਬਾਕੀ ਤਾਂ ਐਵੇਂ ਸੌਦੇਬਾਜ਼ੀ ਦੀ ਸਿੱਖੀ ਆ, ਵੇਖੋ ਵੇਖੀ ਦੀ ਹੋ ਗਈ, ਵਪਾਰ ਦੀ ਹੋ ਗਈ। ਪਾਤਸ਼ਾਹ ਕਹਿਣ ਲੱਗੇ ਭਾਈ ਸਿੱਖੀ ਪਾਉਣੀ ਬੜੀ ਦੂਰ ਦੀ ਗੱਲ ਹੈ, ਉਹਦੇ ਵਾਸਤੇ ਬੰਦਗੀ ਚਾਹੀਦੀ ਹੈ, ਜੀਵਨ ਕਮਾਉਣਾ ਪੈਂਦਾ ਹੈ। ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ, ਸਿੱਖ ਦਾ ਜੀਵਨ ਹੀ ਇੰਨਾ ਉੱਚਾ ਹੋਣਾ ਚਾਹੀਦਾ ਜਿਹਦੀ ਸੰਗਤ ਕਰਕੇ ਕਈਆਂ ਦਾ ਭਲਾ ਹੋ ਜਾਵੇ।
ਐਸਾ ਜੀਵਨ ਵਾਲਾ ਸਿੱਖ ਹੁੰਦਾ ਹੈ। ਉਹਨ ਚੜ੍ਹ ਕਰਨ ਚ ਡੇਰਨੇ ਆਏ ਮਹਾਰਾਜ ਜੀ ਇਸ ਤਰ੍ਹਾਂ ਫਿਰ ਉਸ ਵੇਲੇ ਆਪੋ ਆਪਣੇ ਡੇਰਿਆਂ ਨੂੰ ਵਾਪਸ ਆ ਗਏ ਹਨ। ਕੇਤਕ ਦਿਨ ਜਬਹਿ ਬਿਤਾਏ ਕਈ ਦਿਨ ਮਹਾਰਾਜ ਸਾਹਿਬ ਜੀ ਇਸ ਤਰ੍ਹਾਂ ਫਿਰ ਦਮਦਮਾ ਸਾਹਿਬ ਦੀ ਧਰਤੀ ਤੇ ਰਹਿੰਦਿਆਂ ਬਤੀਤ ਕੀਤੇ ਹਨ। ਖਾਨ ਪਾਨ ਕਰ ਫਿਰੈ ਗੁਸਾਈ ਮਹਾਰਾਜ ਸਾਹਿਬ ਜੀ ਪ੍ਰਸ਼ਾਦਾ ਭੋਜਨ ਛਕੇ ਤੇ ਉਸ ਵੇਲੇ ਫਿਰ ਸੌ ਗਏ ਹਨ। ਨਿਸਾਬਦੀ ਅਧਕੈ ਅਧਕੈ ਮੁਖੋ ਅੱਜ ਇੱਕ ਭਾਣਾ ਇਹੋ ਜਿਹਾ ਵਾਪਰਿਆ ਵੀ ਰਾਤ ਬੜੀ ਲੰਮੀ ਹੋ ਗਈ, ਦਿਨ ਚੜ੍ਹਨ ਦਾ ਨਾਂ ਹੀ ਨਾ ਲਵੇ, ਰਾਤ ਲੰਬੇਰੀ ਹੋ ਗਈ। ਜਿਸ ਸਮੇਂ ਤੇ ਸੂਰਜ ਚੜ੍ਹਦਾ ਚੜ੍ਹਿਆ ਹੀ ਨਹੀਂ ਤੇ ਰਾਤ ਲੰਮੀ ਜਿਸ ਵੇਲੇ ਹੋ ਗਈ ਹੈ। ਲੋਕ ਪਸ਼ੂ ਬਹੁ ਭਏ ਦੁੱਖਾਂ ਰੇ ਲੋਕ ਦੁਖੀ ਹੋ ਗਏ ਵੀ ਦਿਨ ਚੜ੍ਹੇ ਤੇ ਕੰਮ ਕਾਰ ਕਰੀਏ ਤੇ ਦਿਨ ਤੇ ਚੜ੍ਹਨ ਦਾ ਨਾਂ ਹੀ ਨਹੀਂ ਲੈਂਦਾ, ਰਾਤ ਦੇ ਪਸ਼ੂ ਵਿਚਾਰੇ ਜਿਹੜੇ ਕਿੱਲਿਆਂ ਦੇ ਬੱਝੇ ਉਹ ਵੀ ਭੁੱਖੇ ਕਿ ਕਦੋਂ ਦਿਨ ਚੜ੍ਹੇਗਾ ਤੇ ਸਾਨੂੰ ਮਿਲੇਗਾ ਸਾਡਾ ਚਾਰਾ ਵਗੈਰਾ ਜੋ ਵੀ ਹੈ। ਪਸ਼ੂ ਵੀ ਦੁਖੀ ਹੋ ਗਏ ਤੇ ਜਿਹੜੇ ਮਨੁੱਖ ਸਨ ਉਹ ਵੀ ਰਾਤ ਲੰਮੀ ਹੋਈ ਵੇਖ ਕੇ ਬੜੇ ਦੁਖੀ ਹੋਏ ਹਨ। ਕਰਨ ਪ੍ਰਤੀਖਨ ਹੋਏ ਭਨ ਸਾਰੇ ਤੇ ਸਾਰੇ ਹੀ ਉਡੀਕਦੇ ਪਏ ਵੀ ਦਿਨ ਕਦੋਂ ਚੜ੍ਹੇਗਾ, ਦਿਨ ਚੜ੍ਹੇਗਾ ਤੇ ਕੰਮ ਕਾਰ ਕਰਾਂਗੇ। ਗੁਰਮੁਖੋ ਚਲੋ ਅੱਜ ਤੋਂ ਆਪਣੇ ਕੋਲ ਬੜੇ ਸਾਧਨ ਨੇ, ਚਾਨਣ ਆਪਾਂ ਕਰ ਲੈਂਦੇ, ਉਦੋਂ ਤੇ ਆ ਦੀਵਾ ਲਾਲਟਾਣੀ ਵਗੈਰਾ ਜਾਂ ਕੋਈ ਮਸ਼ਾਲ ਜਗਾ ਲੈਂਦਾ, ਇਹੋ ਹੀ ਚਾਨਣ ਦੇ ਸਾਧਨ ਸਨ। ਸਾਰੇ ਦੁਖੀ ਹੋ ਗਏ ਵੀ ਦਿਨ ਕਦੋਂ ਚੜ੍ਹਨਾ ਹੈ। ਬੈਠੇ ਸਭਨ ਵਿਖੇ ਨਰ ਨਾਰੀ ਉਸ ਵੇਲੇ ਸਾਰੇ ਜਿਹੜੇ ਲੋਕ ਨੇ ਆਪੋ ਆਪਣੇ ਘਰਾਂ ਵਿੱਚ ਬੈਠੇ ਹੋਏ ਤੇ ਵੇਖਦੇ ਪਏ ਵੀ ਕਦੋਂ ਦਿਨ ਚੜ੍ਹਨਾ ਤੇ ਕਦੋਂ ਅਸੀਂ ਕੰਮ ਕਾਰ ਕਰਨੇ ਹਨ। ਉਹੇ ਨਾ ਪ੍ਰਾਤ ਸਭਨ ਮਤ ਹਾਰੀ ਸਾਰਿਆਂ ਦੀ ਮਤੀ ਹਾਰ ਗਈ ਵੀ ਕੀ ਗੱਲ ਹੈ, ਅੱਜ ਦਿਨ ਕਿਉਂ ਨਹੀਂ ਚੜ੍ਹਦਾ ਪਿਆ, ਉਹਦਾ ਕਾਰਨ ਕੀ ਹੈ, ਦਿਨ ਕਿਉਂ ਨਹੀਂ ਚੜ੍ਹਿਆ ਹੈ, ਸਾਰੇ ਇਸ ਤਰ੍ਹਾਂ ਸੋਚਦੇ ਪਏ ਹਨ। ਕਾਰਨ ਭਾ ਜਾਏ ਨਾ ਜਾਣਾ ਕਾਰਨ ਕੀ ਹੈ ਵੀ ਦਿਨ ਤੇ ਚੜ੍ਹਨਾ ਚਾਹੀਦਾ ਨਾ ਸਮੇਂ ਦੇ ਮੁਤਾਬਕ, ਪਰ ਅੱਜ ਨਹੀਂ ਸੂਰਜ ਚੜ੍ਹਦਾ ਪਿਆ, ਉਹਦਾ ਕਾਰਨ ਕੀ ਹੈ ਕਿਸੇ ਨੂੰ ਸਮਝ ਨਹੀਂ ਆਉਂਦੀ ਹੈ। ਮਾਰਤੰਡ ਚੜ੍ਹੇ ਨਾ ਅਸਮਾਨਾ ਮਾਰਤੰਡ ਨਾਮ ਗੁਰਮੁਖੋ ਸੂਰਜ ਦਾ ਹੀ ਹੈ ਵੀ ਸਾਰੇ ਸੋਚਦੇ ਪਏ ਵੀ ਅੱਜ ਸੂਰਜ ਕਿਉਂ ਨਹੀਂ ਦਿਸਿਆ, ਪ੍ਰਕਾਸ਼ ਕਿਉਂ ਨਹੀਂ ਹੋਇਆ ਹੈ। ਰੁਕੇ ਲੋਕ ਸਗਰੇ ਅਕਲਾਏ ਸਾਰੇ ਲੋਕ ਦੁਖੀ ਹੋ ਗਏ, ਜਿੱਥੇ ਜਿੱਥੇ ਕੋਈ ਬੈਠਾ ਸੀ ਉਹ ਬੈਠਾ ਹੀ ਰਹਿ ਗਿਆ ਵੀ ਹੁਣ ਕੀ ਬਣੇਗਾ, ਦਿਨ ਨਹੀਂ ਚੜ੍ਹੇਗਾ ਤੇ ਕਿਵੇਂ ਕੰਮ ਕਾਰ ਚੱਲੇਗਾ, ਕਿਹੜੀ ਇਹੋ ਜਿਹੀ ਬਿਪਤਾ ਆ ਗਈ ਬ੍ਰਹਿਮੰਡ ਦੇ ਵਿੱਚ ਜੋ ਸੂਰਜ ਨੇ ਆਪਣੀ ਡਿਊਟੀ ਨੂੰ ਸਾਂਭਿਆ ਨਹੀਂ, ਸਾਰੇ ਦੁਖੀ ਹੋ ਗਏ ਹਨ। ਸ਼੍ਰੀ ਪਰਮੇਸ਼ਰ ਨਾਮ ਤੇ ਆਏ ਸਾਰੇ ਲੋਕ ਗੁਰਮੁਖੋ ਮਹਾਰਾਜ ਦਾ ਬਚਨ ਹੈ ਨਾ, ਕਾਮ ਪਰੈ ਤੇ ਸਿਮਰੀਐ ਐਸਾ ਸਿਮਰੋ ਸਿਮਰੋ ਨਿਤ, ਜਦੋਂ ਕੰਮ ਪਵੇ ਫਿਰ ਬੜੀ ਛੇਤੀ ਰੱਬ ਚੇਤੇ ਆਉਂਦਾ। ਉਹ ਜਦੋਂ ਵੇਖਿਆ ਵੀ ਅੱਜ ਦਿਨ ਨਹੀਂ ਚੜ੍ਹਦਾ ਪਿਆ ਤੇ ਬਿਪਤਾ ਪੈਣ ਵਾਲੀ ਹੈ ਦੁਨੀਆਂ ਤੇ ਸਾਰੀ, ਜਿਹੜਾ ਵੀ ਕਿਸੇ ਰੱਬ ਨੂੰ ਬਣਦਾ ਸੀ ਕੋਈ ਰਾਮ ਰਾਮ ਕਹਿੰਦਾ, ਕੋਈ ਅੱਲਾ ਅੱਲਾ, ਕਿਸੇ ਦੇ ਮੂੰਹੋਂ ਵਾਹਿਗੁਰੂ ਨਿਕਲਦਾ ਪਿਆ, ਹੁਣ ਕੰਮ ਪੈ ਗਿਆ ਨਾ, ਮੁਸੀਬਤ ਪੈ ਗਈ ਹੈ ਤੇ ਕੰਮ ਪਰੈ ਤੇ ਸਿਮਰੀਏ, ਕੰਮ ਪੈਣ 'ਤੇ ਰੱਬ, ਗੱਡੀ 'ਤੇ ਜਾਈਏ ਤੇ ਕਿਤੇ ਮਾੜੀ ਜਿਹੀ ਗੱਡੀ ਕਿਤੇ ਇੱਧਰ ਨੂੰ ਡਾਵਾਂ ਡੋਲ ਹੋਵੇ ਤੇ ਉਸ ਵੇਲੇ ਵਾਹਿਗੁਰੂ ਵਾਹਿਗੁਰੂ ਨਿਕਲਦਾ ਮੂੰਹ ਵੀ, ਇਹ ਕਿਤੇ ਹੁਣ ਸਾਡਾ ਨੁਕਸਾਨ ਨਾ ਹੋਵੇ। ਮੁਸੀਬਤ ਪੈਣ 'ਤੇ ਰੱਬ ਬੜੀ ਛੇਤੀ ਚੇਤੇ ਆਉਂਦਾ ਅਤੇ ਅੱਜ ਵੇਖਿਆ ਵੀ ਹੁਣ ਇਹ ਸੋ ਸੂਰਜ ਨਹੀਂ ਚੜ੍ਹਦਾ ਪਿਆ ਤੇ ਕੋਈ ਬਿਪਤਾ ਪੈਣ ਵਾਲੀ ਹੈ, ਲੋਕ ਰੱਬ ਨੂੰ ਧਿਆ ਧਿਆ ਕੇ ਫਿਰ ਰੱਬ ਨੂੰ ਚੇਤੇ ਕਰ ਕਰਕੇ ਫਰਿਆਦਾਂ ਕਰਦੇ ਹਨ। ਅਧਿਕ ਰਾਤ ਜਬ ਬੀਤਨ ਕਰੀ ਜਦੋਂ ਵੇਖਿਆ ਵੀ ਰਾਤ ਤੇ ਅੱਗੇ ਨਾਲੋਂ ਬਹੁਤੀ ਲੰਮੀ ਹੋ ਗਈ ਹੈ ਵੀ ਕਈ ਘੰਟੇ ਹੀ ਹੋ ਗਏ ਵੀ ਸੂਰਜ ਚੜ੍ਹਿਆ ਨਹੀਂ ਹੈ। ਰਾਤ ਸਭਨ ਕੋ ਚਿੰਤਾ ਭਰੀ ਸਾਰਿਆਂ ਨੂੰ ਚਿੰਤਾ ਪੈ ਗਈ ਦਿਨ ਚੜ੍ਹਨ ਦੀ ਵੀ ਦਿਨ ਨਹੀਂ ਚੜ੍ਹੇਗਾ ਤੇ ਕੰਮ ਕਾਰ ਕਿਵੇਂ ਕਰਾਂਗੇ ਵੀ ਇਹ ਬੜਾ ਦੁੱਖ ਵਾਲਾ ਕੰਮ ਹੈ। ਬੱਲੇ ਸੰਗ ਮਿਲੇ ਸਭ ਜਾਏ ਫਿਰ ਕੁਝ ਕੁਝ ਪਿੰਡਾਂ ਦੇ ਮੂੰਹ ਤਬਾਰ ਨਾ ਲੈ ਕੇ ਹੱਥ ਵਿੱਚ ਮਸ਼ਾਲਾਂ ਤੇ ਚਾਨਣ ਕਰਕੇ ਉਹ ਡੱਲੇ ਦੇ ਕੋਲ ਆਏ, ਕਹਿਣ ਲੱਗੇ ਵੀ ਡੱਲਿਆ ਅੱਜ ਤਾਂ ਬੜਾ ਹੀ ਸਮਾਂ ਹੋ ਗਿਆ ਵੀ ਸੂਰਜ ਨਹੀਂ ਚੜ੍ਹਿਆ, ਬੜਾ ਹਨੇਰਾ ਹੈ ਤੇ ਕੀ ਕਰ ਕੀ ਹੋ ਸਕਦਾ ਹੈ। ਇਸ ਤਰ੍ਹਾਂ ਲੋਕ ਇਕੱਠੇ ਹੋ ਗਏ ਹਨ। ਅਧਿਕ ਨਿਸਾ ਕੁਛ ਲਖਿਓ ਨਾ ਜਾਏ ਤੇ ਰਾਤ ਬੜੀ ਲੰਮੀ ਹੋ ਗਈ ਹੈ, ਜਾਣਿਆ ਨਹੀਂ ਜਾਂਦਾ ਵੀ ਕਾਰਨ ਕੀ ਹੈ ਵੀ ਅੱਗੇ ਤਾਂ ਕਦੇ ਜ਼ਿੰਦਗੀ 'ਚ ਨਾ ਕਦੇ ਸੁਣਿਆ ਅਤੇ ਨਾ ਕਦੇ ਵੇਖਿਆ ਹੈ ਵੀ ਇਸ ਤਰ੍ਹਾਂ ਰਾਤ ਲੰਮੀ ਹੋ ਜਾਵੇ। ਹਾਂ ਇਹ ਵੱਖਰੀ ਗੱਲ ਹੈ ਵੀ ਇੱਕ ਪਹਿਲੇ ਸਮੇਂ
ਕਿਸੇ ਬੀਬੀ ਨੂੰ ਆਖਿਆ ਸੀ ਵੀ ਸੂਰਜ ਚੜ੍ਹੇਗਾ ਤਾਂ ਤੇਰੇ ਪਤੀ ਦੀ ਮੌਤ ਹੋ ਜਾਣੀ ਹੈ। ਉਹ ਕਹਿਣ ਲੱਗੀ ਸੂਰਜ ਚੜ੍ਹੇਗਾ ਤਾਂ ਮੌਤ ਤਾਂ ਹੀ ਹੋਵੇਗੀ ਨਾ, ਮੈਂ ਸੂਰਜ ਹੀ ਨਹੀਂ ਚੜ੍ਹਨ ਦੇਣਾ ਹੈ, ਜੇ ਚੜ੍ਹੇਗਾ ਤਾਂ ਮੈਂ ਸ਼ਰਾਪ ਦੇ ਦਿਆਂਗੀ ਇਹ ਸੂਰਜ ਨੂੰ। ਅਤੇ ਸੂਰਜ ਨੇ ਵੇਖਿਆ ਵੀ ਮੈਂ ਕਿਉਂ ਸ਼ਰਾਪ ਲਵਾਂ, ਬੈਠਾ ਰਹਿੰਦਾ ਆਪਣੇ ਘਰ ਵਿੱਚ, ਚੜ੍ਹਿਆ ਹੀ ਨਹੀਂ। ਫਿਰ ਜਾ ਕੇ ਪੁੱਛਿਆ ਸਮੱਸਿਆ ਵੀ ਸਮੱਸਿਆ ਕੀ ਹੈ। ਕਹਿਣ ਲੱਗੀ ਸਮੱਸਿਆ ਹੈ ਵੀ ਇਹਨੇ ਚੜ੍ਹਨਾ ਤਾਂ ਮੇਰੇ ਪਤੀ ਦੀ ਮੌਤ ਹੋ ਜਾਣੀ। ਕਹਿਣ ਲੱਗੇ ਚਲੋ ਮੌਤ ਦਾ ਤਾਂ ਕੋਈ ਨਾ ਕੋਈ ਪ੍ਰਬੰਧ ਕਰ ਲੈਂਦੇ। ਅਤੇ ਉਸ ਵੇਲੇ ਵਰਤ ਵਗੈਰਾ ਰੱਖ ਕੇ ਉਹਨੇ ਪਤੀ ਦੀ ਜਾਨ ਬਚਾ ਲਈ, ਉਹ ਦੁਨੀਆਂ ਵਿੱਚ ਉਹ ਪ੍ਰਸਾ ਚੱਲ ਪਈ। ਕਹਿਣ ਲੱਗੇ ਵੀ ਇਸ ਤਰ੍ਹਾਂ ਦਾ ਹੋ ਸਕਦਾ ਕੋਈ ਪਹਿਲਾਂ ਕੋਈ ਜ਼ਿਕਰ ਹੋਇਆ ਹੋਵੇ, ਪਰ ਨਹੀਂ ਤਾਂ ਸੂਰਜ ਤਾਂ ਸਮੇਂ ਮੁਤਾਬਕ ਚੜ੍ਹਦਾ ਹੀ ਹੈ। ਪਰ ਅੱਜ ਤਾਂ ਬੜੀ ਚਿੰਤਾ ਦਾ ਕਾਰਨ ਬਣ ਗਿਆ ਵੀ ਇਹ ਕੀ ਹੋਇਆ ਹੈ। ਚਲੋ ਪ੍ਰਭੂ ਕੋ ਬੋਝਾ ਇਹ। ਸਿਆਣੇ ਬੰਦਿਆਂ ਨੇ ਆਖਿਆ ਵੀ ਹੁਣ ਆਪਾਂ ਤਾਂ ਕੋਈ ਜਾਣਦੇ ਨਹੀਂ, ਸਤਿਗੁਰੂ ਸਮਰੱਥ ਨੇ, ਮਹਾਰਾਜ ਨੇ ਸਾਰਾ ਕੁਝ ਹੀ ਪਤਾ ਹੈ ਆਉਣ ਵਾਲੇ ਸਮੇਂ ਦਾ, ਚਲੇ ਗਏ ਸਮੇਂ ਦਾ, ਘੱਟ ਘੱਟ ਕੇ ਅੰਤਰ ਕੀ ਜਾਣਤ ਨੇ ਮਹਾਰਾਜ ਜੀ। ਚਲੋ ਉਹਨਾਂ ਕੋਲ ਚੱਲੀਏ, ਸਤਿਗੁਰਾਂ ਨੂੰ ਪੁੱਛੀਏ ਵੀ ਮਹਾਰਾਜ ਕਾਰਨ ਕੀ ਹੈ। ਹੈ ਸਰਬਗ ਬਤਾਏ ਸੋ ਦੇਹੇ। ਸਤਿਗੁਰੂ ਸਮਰੱਥ ਨੇ ਉਹਨਾਂ ਨੇ ਦੱਸ ਦੇਣਾ ਉਸੇ ਵੇਲੇ ਵੀ ਨਾ ਦਿਨ ਚੜ੍ਹਨ ਦਾ ਅੱਜ ਕਾਰਨ ਕੀ ਹੈ। ਗੱਲੇ ਜੁਤ ਮਾਨਵ ਸਮੁਦਾਇ। ਗੱਲਾ ਚੱਲ ਪਿਆ ਨਾਲ ਉਸ ਵੇਲੇ, ਅਤੇ ਨਾਲ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਫਿਰ ਮਹਾਰਾਜ ਕੋਲ ਆਏ ਹਨ। ਪਦ ਅਰਵਿੰਦ ਨਿਵੇਂ ਸਵੇ ਆਏ। ਸਾਰਿਆਂ ਨੇ ਆ ਕੇ ਮਹਾਰਾਜ ਦੇ ਚਰਨਾਂ 'ਤੇ ਮੱਥਾ ਟੇਕਿਆ ਹੈ। ਬੈਠੇ ਬਿਸਮਤ ਬਾਤ ਬਖਾਨੀ। ਹੈਰਾਨ ਹੋ ਗਏ ਸਾਰੇ ਮਹਾਰਾਜ ਕੋਲ ਬੈਠ ਕੇ, ਹੈਰਾਨ ਹੋ ਕੇ ਸਾਰਿਆਂ ਨੇ ਪੁੱਛਿਆ। ਕਹਿਣ ਲੱਗੇ ਮਹਾਰਾਜ ਇੱਕ ਤੁਹਾਡੇ ਚਰਨਾਂ ਵਿੱਚ ਅਰਜ ਹੈ। ਇਸ ਕੀ ਗਾਤ ਕੁਛ ਜਾਏ ਨਾ ਜਾਣੀ। ਇਹ ਰਾਤ ਕਿਉਂ ਨਹੀਂ, ਅੱਜ ਦਿਨ ਚੜ੍ਹਦਾ ਪਿਆ, ਰਾਤ ਲੰਮੀ ਕਿਉਂ ਹੁੰਦੀ ਜਾਂਦੀ ਆ। ਅੱਗੇ ਤਾਂ ਕਦੇ ਨਹੀਂ ਨਾ ਕਿਸੇ ਕੋਲੋਂ ਸੁਣਿਆ ਨਾ ਵੇਖਿਆ, ਇਹਦਾ ਕੋਈ ਕਾਰਨ ਤਾਂ ਹੋਵੇਗਾ ਨਾ। ਮਹਾਰਾਜ ਆਪ ਤਾਂ ਸਮਰੱਥ ਹੋ, ਦੱਸੋ ਵੀ ਇਹਦਾ ਕਾਰਨ ਕੀ ਹੈ। ਗੁਰੂ ਕਹਿਓ ਭਾਣਾ ਹਰ ਜੋਈ। ਮਹਾਰਾਜ ਨੇ ਸੁਣਿਆ ਬਚਨ, ਕਹਿਣ ਲੱਗੇ ਭਾਈ ਚਿੰਤਾ ਨਾ ਕਰੋ, ਇਹ ਵੀ ਇੱਕ ਰੱਬ ਦਾ ਭਾਣਾ ਹੀ ਹੈ ਨਾ, ਉਹਦਾ ਹੁਕਮ ਹੀ ਹੈ। ਹੁਕਮ ਦੇ ਵਿੱਚ ਉਹ ਨਹੀਂ ਚੜ੍ਹਿਆ ਅਤੇ ਹੁਕਮ ਦੇ ਵਿੱਚ ਹੀ ਰਾਤ ਹੈ, ਅਤੇ ਇਸ ਕਰਕੇ ਇਹ ਭਾਣਾ ਹੀ ਹੈ। ਭਾਣਾ ਮੰਨੀ ਦਾ ਹੁੰਦਾ, ਰਜਾ ਵਿੱਚ ਰਹੀਦਾ, ਕੋਈ ਗੱਲ ਨਹੀਂ। ਮਹਾਰਾਜ ਨੇ ਆਖਿਆ ਹੈ ਦੇਵਨ ਵਿਖੇ ਪਰਦਾ ਹੋਈ। ਉਸ ਵੇਲੇ ਪੁੱਛਿਆ ਸਿੱਖਾਂ ਨੇ ਜਿਹੜੇ ਕੋਲ ਆਏ, ਕਹਿਣ ਲੱਗੇ ਚਲੋ ਮਹਾਰਾਜ ਭਾਣਾ ਤਾਂ ਹੁਣ ਮੰਨਣਾ ਹੀ ਹੈ ਵੀ ਸੂਰਜ ਕਿਹੜਾ ਆਪਣੇ ਹੱਥ ਵਿੱਚ ਫੜਿਆ, ਵੀ ਆਪਾਂ ਹੁਣੇ ਹੀ ਚੜ੍ਹਾ ਦੇਣਾ, ਇਹ ਤਾਂ ਆਪਣੀ ਮਰਜ਼ੀ ਨਾਲ ਚੜ੍ਹੇਗਾ, ਭਾਣਾ ਤਾਂ ਮੰਨਣਾ ਹੀ ਪੈਣਾ, ਨਹੀਂ ਕੁਝ ਕਰ ਸਕਦੇ ਉਹ। ਤਾਂ ਚਲੋ ਠੀਕ ਹੈ, ਮੰਨ ਲੈਂਦੇ ਭਾਣਾ, ਪਰ ਮਹਾਰਾਜ ਵੀ ਸੂਰਜ ਨਾ ਚੜ੍ਹਨ ਦਾ ਕਾਰਨ ਕੀ ਹੈ ਉਹ ਤਾਂ ਦੱਸੋ ਨਾ। ਅਤੇ ਮਹਾਰਾਜ ਨੇ ਦੱਸਿਆ, ਕਹਿਣ ਲੱਗੇ ਭਾਈ ਦੇਵਤਿਆਂ ਦੇ ਵਿੱਚ ਆਪਸ ਵਿੱਚ ਈਰਖਾ ਪੈ ਗਈ ਬਹੁਤ ਜ਼ਿਆਦੀ, ਅਤੇ ਦੇਵਤੇ ਸਾਰੇ ਕੰਮ ਕਾਰ ਛੱਡ ਕੇ ਆਪੋ ਆਪਣੇ ਥਾਵਾਂ 'ਤੇ ਬੈਠ ਗਿਆ। ਉਹ ਕਹਿੰਦਾ ਮੈਂ ਨਹੀਂ ਆਹ ਕਰਨਾ, ਦੂਜਾ ਕਹਿੰਦਾ ਮੈਂ ਨਹੀਂ ਆਹ ਕਰਨਾ, ਇਸ ਕਰਕੇ ਈਰਖਾ ਪੈ ਗਈ ਆਪਸ ਵਿੱਚ, ਈਰਖਾਬਾਜ਼ੀ ਹੋਣ ਕਰਕੇ ਸਾਰੇ ਆਪੋ ਆਪਣਾ ਕੰਮ ਛੱਡ ਕੇ ਬੈਠੇ ਹਨ। ਸੂਰਜ ਸੁਰਪਤ ਹਟ ਹਟ ਬੈਠੇ। ਜਿਹੜਾ ਸੂਰਜ ਹੈ ਉਹ ਆਪਣੇ ਕੰਮ ਤੋਂ ਪਿੱਛੇ ਹਟ ਗਿਆ ਵੀ ਮੈਂ ਨਹੀਂ ਫਿਰ ਚੱਲਦਾ, ਕਿਉਂਕਿ ਕੋਹ ਕਰੋੜੀ ਚਲਤ ਨਾ ਅੰਤ ਨਾ ਅੰਤ, ਵੀ ਕੋਰ ਕਰੋੜਾਂ ਕੋਹ ਚੱਲਣਾ ਪੈਂਦਾ ਸੂਰਜ ਨੂੰ ਪ੍ਰਕਾਸ਼ ਦੇਣ ਵਾਸਤੇ। ਉਹ ਬਹਿ ਗਿਆ ਵੀ ਮੈਂ ਕਿਉਂ ਤੁਰਾਂ। ਅਤੇ ਜਿਹੜਾ ਦੇਵਤਿਆਂ ਦਾ ਰਾਜਾ ਇੰਦਰ ਉਹ ਵੀ ਪਿੱਛੇ ਹਟ ਕੇ ਬੈਠ ਗਿਆ, ਜੋ ਤੁਸੀਂ ਮੇਰੀ ਗੱਲ ਹੀ ਨਹੀਂ ਮੰਨਣੀ ਤਾਂ ਮੈਨੂੰ ਕੀ ਲੋੜ ਹੋਇਆ। ਆਪਣੇ ਥਾਂ 'ਤੇ ਜਾ ਕੇ ਬੈਠ ਗਿਆ, ਦੇਵਤੇ ਸਾਰੇ ਇੱਕ ਦੂਜੇ ਨਾਲ ਨਾਰਾਜ਼ ਹੋ ਗਏ ਹਨ। ਪਰ ਬ੍ਰਿੰਦ ਸੁਰ ਹੋਏ ਇਕੱਠੇ, ਤੇ ਹੋਰ ਵੀ ਜਿਹੜੇ ਦੇਵਤੇ ਨੂੰ ਵੀ ਸਾਰੇ ਇਕੱਠੇ ਹੋ ਕੇ ਕੰਮ ਛੱਡ ਕੇ ਬੈਠੇ ਹਨ। ਵਰਜੀ ਵਰਖਾ ਹੋਏ ਜਗ ਨਾਹੀ। ਜਿਹੜਾ ਮੀਂਹ ਪਾਉਣ ਵਾਲਾ ਹੈ ਦੇਵਤਾ ਇੰਦਰ ਦੇਵਤਾ, ਉਹ ਵੀ ਚੁੱਪ ਕਰਕੇ ਬੈਠ ਗਿਆ। ਜਿਵੇਂ ਮੁਲਾਜ਼ਮ ਨਹੀਂ ਹੜਤਾਲ ਕਰ ਦਿੰਦੇ ਵੀ ਦਫ਼ਤਰ ਬੰਦ ਹੀ ਰਹੇਗਾ, ਇਹ ਨਹੀਂ ਕੁਝ ਵੀ ਚੱਲਣ ਦਿੰਦੇ, ਸਾਡੀਆਂ ਪਹਿਲਾਂ ਮੰਗਾਂ ਪੂਰੀਆਂ ਕਰੋ। ਉਹ ਦੇਵਤੇ ਕਹਿੰਦੇ ਵੀ ਸਾਡੀਆਂ ਮੰਗਾਂ ਨੇ ਪੂਰੀਆਂ ਹੋਣੀਆਂ ਚਾਹੀਦੀਆਂ, ਆਪਾਂ ਨਹੀਂ ਕੁਝ ਵੀ ਕਰਦੇ।
ਬੈਠ ਗਿਆ ਸਾਰੇ ਜਣੇ ਕੰਮ ਕਾਰ ਛੱਡ ਕੇ। ਦਿਨ ਕਰ ਥਿਰਿਓ ਸੁਰਗ ਕੇ ਮਾਹੀ, ਜਿਹੜਾ ਦੇਵਤਾ ਹੈ ਇਸ ਤਰ੍ਹਾਂ ਸੂਰਜ ਉਹ ਸਵਰਗਾਂ ਵਿੱਚ ਬੈਠ ਗਿਆ ਵੀ ਮੈਂ ਨਹੀਂ ਕਿਤੇ ਜਾਂਦਾ, ਆਪਾਂ ਤਾਂ ਇੱਥੇ ਹੀ ਬੈਠੇ ਹੋਏ ਧਰਨਾ ਲਾ ਕੇ। ਰਾਤ ਵਧਣ ਕੋ ਇਹ ਲਖ ਕਾਰਨ, ਇਹ ਰਾਤ ਵਧਣ ਦਾ ਕਾਰਨ ਹੈ, ਜਾਣ ਲਓ ਵੀ ਤਾਂ ਨਹੀਂ ਦਿਨ ਚੜਿਆ ਹੈ। ਸੁਣ ਡੱਲੇ ਕੇ ਬਾਕ ਉਚਾਰਨ, ਉਸ ਵੇਲੇ ਭਾਈ ਡੱਲੇ ਨੇ ਪੁੱਛਿਆ ਮਹਾਰਾਜ ਚਲੋ ਇਹ ਤੇ ਵਚਨ ਮੰਨ ਲਿਆ, ਫਿਰ ਅੱਗੇ ਸਾਡੀ ਬੇਨਤੀ ਵੰਦਨਾ ਕਰੋ। ਪ੍ਰਭ ਜੀ ਕਿਨ ਕਿਮ ਜੀਵੈ ਬਿਨ ਬਾਰੀ, ਮਹਾਰਾਜ ਜੇ ਮੀਂਹ ਨਹੀਂ ਪਵੇਗਾ ਤੇ ਫਿਰ ਸਾਡੀਆਂ ਫਸਲਾਂ ਤੇ ਸੁੱਕ ਜਾਣਗੀਆਂ, ਤੇ ਲੋਕਾਂ ਦੇ ਸਾਰੇ ਘਾਹ ਬੂਟੇ ਸੁੱਕ ਜਾਣੇ, ਰੁੱਖ ਵੀ ਸੁੱਕ ਜਾਣਗੇ, ਪੰਛੀ ਵੀ ਮਰ ਜਾਣਗੇ, ਪਸ਼ੂਆਂ ਨੂੰ ਵੀ ਮਰ ਜਾਣਾ ਘਾਹ ਤੋਂ ਬਿਨਾਂ, ਤੇ ਮਨੁੱਖਾਂ ਨੂੰ ਵੀ ਚਲੋ ਮਰੀ ਜਾਣਾ, ਅੰਨ ਨਹੀਂ ਮਿਲੇਗਾ, ਪਾਤਸ਼ਾਹ ਪਾਣੀ ਤੋਂ ਬਿਨਾਂ ਕਿਵੇਂ ਜੀਵਨ ਹੋ ਸਕਦਾ ਹੈ। ਸੁਣ ਸਤਿਗੁਰ ਤਬ ਤੂਸ਼ਣ ਧਾਰੀ, ਸੁਣ ਕੇ ਮਹਾਰਾਜ ਸਾਹਿਬ ਜੀ ਉਸ ਵੇਲੇ ਕੁਝ ਸਮੇਂ ਵਾਸਤੇ ਚੁੱਪ ਕਰ ਗਏ ਹਨ। ਦੁਹਰਾ ਔੜ ਲੱਗੀ ਬਰਖਾ ਹਟੀ, ਬੀਤੇ ਦਿਵਸ ਕਿਤੇ ਕਰ, ਇਸ ਤਰ੍ਹਾਂ ਗੁਰਮੁਖੋ ਔੜ ਲੱਗ ਗਈ ਹੈ ਤੇ ਮੀਂਹ ਨਹੀਂ ਪੈਂਦਾ ਪਿਆ, ਕਈ ਦਿਨ ਮੀਂਹ ਤੋਂ ਬਿਨਾਂ ਲੰਘ ਗਏ ਹਨ। ਖੇਤੀ ਲਾਗੀ ਸੂਕ ਬੇ ਉਪਰਿਓ ਖੇਤ ਨਏ, ਤੇ ਕਹਿਣ ਲੱਗੇ ਵੀ ਉਸ ਵੇਲੇ ਖੇਤੀ ਸੁੱਕਣ ਲੱਗ ਪਈ ਤੇ ਕੋਈ ਵੀ ਖੇਤ ਵਿੱਚ ਬੂਟਾ ਜਿਹੜਾ ਨਾ ਮੀਂਹ ਤੋਂ ਬਿਨਾਂ ਸਾਰੀ ਖੇਤੀ ਕਮਲਾ ਗਈ ਹੈ, ਕਿਤੇ ਵੀ ਫਸਲ ਜਿਹੜੀ ਹੈ ਉਹ ਹੁਣ ਹਰਿਆਵਲਤਾ ਦੇ ਸਹਿਤ ਨਹੀਂ ਹੈ। ਪ੍ਰਜਾ ਪਈ ਦੀਰਘ ਦੁੱਖ, ਸਾਰੀ ਪ੍ਰਜਾ ਜਿਹੜੀ ਉਸ ਵੇਲੇ ਬਹੁਤ ਭਾਰੀ ਦੁਖੀ ਹੋ ਗਈ ਵੀ ਇਹ ਕੀ ਕਾਰਨ ਬਣਿਆ ਹੈ, ਤੇ ਦੁੱਖ ਦੇ ਸਹਿਤ ਹੋਣ ਕਰਕੇ ਇਸ ਤਰ੍ਹਾਂ ਵਿਚਾਰਾਂ ਕਰਦੇ ਹਨ। ਓਏ ਦੁਰਭਿਸ਼ ਭਰਿਓ ਨਹਿ ਬਾਰੀ, ਤੇ ਕਹਿਣ ਲੱਗੇ ਵੀ ਇਸ ਵੇਲੇ ਹੁਣ ਦੁਰਭਿਸ਼ ਕਹੀਏ ਵੀ ਕਾਲ ਪੈ ਗਿਆ ਤੇ ਮੀਂਹ ਨਹੀਂ ਪੈਂਦਾ ਹੈ। ਓਏ ਹੈ ਕਹਾਂ ਹਵਾਲ ਹਮਾਰੋ, ਹੁਣ ਸਾਡਾ ਕੀ ਹੋਵੇਗਾ, ਜ਼ਿਮੀਂਦਾਰ ਵਿਚਾਰੇ ਦਿਲ ਛੱਡ ਕੇ ਬੈਠ ਗਏ, ਆਪਣੇ ਘਰ ਦੇ ਦਾਣੇ ਕੱਢ ਕੇ ਤੇ ਬਾਹਰ ਖੇਤ ਵਿੱਚ ਖਿਲਾਰਨੇ ਪੈਂਦੇ, ਦੁਨੀਆਂ ਤੇ ਬਾਹਰੋਂ ਕਮਾ ਕੇ ਘਰੇ ਲਿਆ ਕੇ ਰੱਖਦੀ ਹੈ, ਇੱਕ ਜ਼ਿਮੀਂਦਾਰ ਇਹੋ ਜਿਹਾ ਜਿਹੜਾ ਘਰੇ ਰੱਖੇ ਬਾਹਰ ਜਾ ਕੇ ਖਿਲਾਰਦਾ ਹੈ, ਅਤੇ ਉਹ ਵੀ ਰੱਬ ਦੇ ਹੁਕਮ ਦੇ ਵਿੱਚ ਰਹਿਣਾ ਪੈਂਦਾ ਵੀ ਪਤਾ ਨਹੀਂ ਮੀਂਹ ਪਵੇਗਾ ਤੇ ਹੋਣਗੇ ਤੇ ਪੱਕ ਕੇ ਘਰੇ ਆਉਣਗੇ, ਉਹ ਪਤਾ ਕੋਈ ਨਹੀਂ ਹੈ ਵੀ ਪੱਕੀ ਫਸਲ 'ਤੇ ਵੀ ਮੀਂਹ ਪੈ ਸਕਦਾ, ਜੇ ਮੰਡੀ ਵਿੱਚ ਸੱਟੀ ਹੈ ਤਾਂ ਵੀ ਪੈ ਸਕਦਾ, ਹੜ੍ਹ ਵੀ ਆ ਸਕਦਾ, ਸੋਕਾ ਵੀ ਪੈ ਸਕਦਾ, ਜ਼ਿਮੀਂਦਾਰ ਜਿਹੜਾ ਹੈ ਨਾ ਉਹਦਾ ਤਾਂ ਸਾਰਾ ਨਿਰਭਰ ਉਹਦੇ ਉੱਪਰ ਆਸ ਰੱਖਦਾ ਵੀ ਰੱਬਾ ਤੂੰ ਹੀ ਹੈ, ਮੈਂ ਤਾਂ ਘਰ ਵਾਲੇ ਵੀ ਦਾਣੇ ਕੱਢ ਕੇ ਬਾਹਰ ਸੁੱਟ ਦਿੱਤੇ। ਉਹ ਜ਼ਿਮੀਂਦਾਰ ਵਿਚਾਰੇ ਬੜੇ ਚਿੰਤਾ ਵਿੱਚ ਪੈ ਗਿਆ ਵੀ ਹੁਣ ਕੀ ਕਰਨਾ ਕਰੀਏ, ਬਿਨਾਂ ਅੰਨ ਕਿਉਂ ਜੀਵਨ ਵਿਚਾਰ, ਅਤੇ ਅੰਨ ਤੋਂ ਬਿਨਾਂ ਕਿਵੇਂ ਜਿਉਂਦੇ ਰਹਾਂਗੇ, ਜੇ ਬਾਰਿਸ਼ ਨਾ ਪਈ ਮੀਂਹ ਨਾ ਪਿਆ ਤਾਂ ਖੇਤੀਆਂ ਸੁੱਕ ਜਾਣੀਆਂ ਹਨ। ਰਹਕ ਮਹਾਂ ਕਸ਼ਟ ਕੋ ਪਾਏ, ਇਸ ਤਰ੍ਹਾਂ ਜ਼ਿਮੀਂਦਾਰਾਂ ਨੇ ਬਹੁਤ ਜ਼ਿਆਦਾ ਕਸ਼ਟ ਪਾ ਕੇ, ਮਿਲ ਮਿਲ ਬੈਠ ਬੈਠ ਪਛਤਾਏ, ਆਪਸ ਵਿੱਚ ਮਿਲ ਮਿਲ ਕੇ ਬੈਠੇ ਅਤੇ ਪਛਤਾਉਂਦੇ ਪਏ ਵੀ ਹੁਣ ਕੀ ਕੀਤਾ ਜਾ ਸਕਦਾ ਹੈ। ਕੇਤਕ ਗ੍ਰਾਮਣ ਕੇ ਸਮੁਦਾਈ, ਉਸ ਵੇਲੇ ਕੁਝ ਪਿੰਡਾਂ ਦੇ ਆ ਗਏ ਲੋਕ ਮੁਖੀਏ ਚੱਲ ਕੇ ਵੀ ਚਲੋ ਗੁਰੂ ਪਾਤਸ਼ਾਹ ਕੋਲ ਚੱਲੀਏ ਅਤੇ ਮਹਾਰਾਜ ਨੂੰ ਕਹੀਏ ਵੀ ਕਿਰਪਾ ਕਰੋ। ਚਿੱਤ ਚਿੰਤਾ ਬਸ ਭੇਕ ਠਾਈ, ਸਾਰੇ ਚਿੰਤਾ ਲੈ ਕੇ ਅਤੇ ਮਹਾਰਾਜ ਕੋਲ ਆ ਗਿਆ ਵੀ ਪਾਤਸ਼ਾਹ ਮੀਂਹ ਨਹੀਂ ਪੈਂਦਾ ਅਤੇ ਸਾਡੀਆਂ ਖੇਤੀਆਂ ਸੁੱਕ ਚੱਲੀਆਂ ਹਨ। ਅਬ ਸਮੀਪ ਸਤਿਗੁਰੂ ਸੁਹਾਏ, ਸਤਿਗੁਰੂ ਪਾਤਸ਼ਾਹ ਮਹਾਰਾਜ ਇਸ ਵੇਲੇ ਬੈਠੇ ਹੋਏ ਅਤੇ ਆ ਕੇ ਕੋਲ ਬੈਠ ਗਏ, ਜਿਸ ਤੇ ਮਨੋਕਾਮਨਾ ਪਾਏ, ਜਿਸ ਕਰਕੇ ਸਤਿਗੁਰਾਂ ਦੇ ਕੋਲੋਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਏਕ ਏਕ ਕੀ ਪੁਰਬ ਤੇ ਆਸਾ, ਸਤਿਗੁਰੂ ਪਾਤਸ਼ਾਹ ਹਰੇਕ ਦੀ ਆਸਾ ਪੂਰੀ ਕਰਦੇ, ਮਨਸਾ ਧਾਰ ਜੋ ਘਰ ਤੇ ਆਵੇ ਸਾਧ ਸੰਗ ਉਹ ਜਨਮ ਮਰਨ ਮਿਟਾਵੇ, ਸੰਗਤ ਵਿੱਚੋਂ ਐਸੀਆਂ ਦਾਤਾਂ ਮਿਲਦੀਆਂ ਹਨ। ਮਿਲ ਕੇ ਦੇਸ਼ ਚਲੋ ਗੁਰੂ ਪਾਸਾ, ਤੇ ਕਹਿਣ ਲੱਗੇ ਵੀ ਚਲੋ ਮਹਾਰਾਜ ਜੀਆਂ ਦੇ ਕੋਲ ਚੱਲੀਏ ਤੇ ਸਤਿਗੁਰੂ ਕਿਰਪਾ ਕਰਨਗੇ ਸਾਡਾ ਦੁੱਖ ਮੇਟ ਦੇਣਗੇ। ਜਾਚੋ ਬਰਖਾ ਗੁਰੂ ਕਰੇ ਹੈ, ਸਤਿਗੁਰਾਂ ਦੇ ਕੋਲੋਂ ਮੀਂਹ ਮੰਗੀਏ ਤੇ ਮਹਾਰਾਜ ਕਿਰਪਾ ਕਰਨਗੇ ਤੇ ਦਾਤ ਮਿਲਦੀ ਹੈ। ਜੀਵ ਦਾਨ ਜਗ ਕੋ ਤਵ ਦੇ ਹੈ, ਸਾਨੂੰ ਜੀਵਨ ਦਾਨ ਦੇ ਦੇਣਗੇ ਮਹਾਰਾਜ, ਇਹ ਸਾਡੇ ਤੇ ਕਿਰਪਾ ਕਰ ਦੇਣ।
ਜਦੋਂ ਗੁਰਮੁਖੋ ਇਹ ਲੋਕ ਚੱਲ ਕੇ ਆਏ ਨਾ ਮਹਾਰਾਜ ਦੇ ਕੋਲ, ਅਤੇ ਅੱਗੇ ਪ੍ਰਸੰਗ ਵਿੱਚ ਭਾਈ ਡੱਲੇ ਨੇ ਆਖਿਆ ਸੀ ਮਹਾਰਾਜ ਵੀ ਹੁਣ ਕੀ ਕਰੀਏ, ਮੀਂਹ ਨਹੀਂ ਪੈਂਦਾ ਪਿਆ, ਅਤੇ ਕਹਿਣ ਲੱਗਿਆ ਮਹਾਰਾਜ ਕਹਿਣ ਲੱਗੇ ਡੱਲਿਆ ਫਿਕਰ ਕਰਨ ਦੀ ਲੋੜ ਨਹੀਂ, ਪੈਰੋਂ ਜੁੱਤੀ ਲਾ ਅਤੇ 5-7 ਜੁੱਤੀਆਂ ਮਾਰ ਵੇਖੀ ਮੀਂਹ ਕਿਵੇਂ ਆਉਂਦਾ। ਨਾਲ ਹੀ ਬਚਨ ਆਖਿਆ ਭੈ ਵਿੱਚ ਪਵਨ ਵਹਿ ਸਦਵਾਓ, ਭੈ ਵਿੱਚ ਚੱਲੇ ਲੱਖ ਦਰਿਆਓ, ਭੈ ਵਿੱਚ ਅਗਨ ਕੱਢੇ ਵਿਗਾਰ, ਭੈ ਵਿੱਚ ਧਰਤੀ ਦੱਬੀ ਭਾ। ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਬਚਨ ਕਹਿ ਕੇ ਅਤੇ ਉਸ ਵੇਲੇ ਫਿਰ ਇਹ ਦਾਤ ਬਖਸ਼ੀ ਕਿਵੇਂ ਮਹਾਰਾਜ ਕਿਰਪਾ ਕਰਦੇ। ਉਹ ਬਚਨ ਪ੍ਰਸੰਗ ਆਪਾਂ ਅੱਗੇ ਸਰਵਣ ਕਰਾਂਗੇ। ਭੁੱਲਾਂ ਚੁੱਕਾਂ ਦੀ ਮੁਆਫ਼ੀ, ਆਪ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਵਿਸਾਖੀ ਦਾ ਦਿਹਾੜਾ ਖਾਲਸਾ ਸਾਜਨਾ ਦਿਹਾੜਾ ਜੋ ਹੈ 13 ਅਪ੍ਰੈਲ ਨੂੰ ਪ੍ਰਾਪਤ ਹੋ ਰਿਹਾ, ਇਸ ਕਰਕੇ ਕੱਲ੍ਹ ਨੂੰ 11 ਤਰੀਕ ਨੂੰ ਸਵੇਰੇ 10 ਵਜੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ ਅਤੇ 12 ਤਰੀਕ ਨੂੰ 9 ਵਜੇ ਸਵੇਰੇ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਦੀ ਸੇਵਾ ਹੋਣੀ ਹੈ। ਨਾਲ ਨਾਲ ਖੂਨਦਾਨ ਦਾ ਕੈਂਪ ਵੀ ਲੱਗਣਾ ਹੈ, ਜਿਨ੍ਹਾਂ ਸੰਗਤਾਂ ਨੇ ਖੂਨਦਾਨ ਕਰਨਾ ਆਪਣੇ ਨਾਮ ਲਿਖਾਉਣ ਦੀ ਕਿਰਪਾਲਤਾ ਕਰਨੀ। 13 ਤਰੀਕ ਨੂੰ ਸਵੇਰੇ 9 ਵਜੇ ਅਖੰਡ ਪਾਠ ਸਾਹਿਬ ਜੀ ਦੇ ਭੋਗ ਪ੍ਰਾਰੰਭ ਹੋਣਗੇ, ਉਪਰੰਤ ਦੀਵਾਨ ਸਜਣਗੇ, ਲੰਗਰ ਪ੍ਰਸ਼ਾਦੇ ਆਪ ਸੰਗਤਾਂ ਵਾਸਤੇ ਵਰਤਣ